वाहेगुरु जी बोलो वाहेगुरु जी वाहेगुरु जी वाहेगुरु जी वाहेगुरु जी सारे बोलो वाहेगुरु जी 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 प्यारा वाहेगुरु जी वाहेगुरु जी वाहेगुरु जी वाहेगुरु जी वाहेगुरु जी बोलो जी वाहेगुरु जी वाहेगुरु जी वाहेगुरु जी सारे कृपा करो वाहेगुरु जी वाहेगुरु जी वाहेगुरु जी वाहेगुरु जी तेरा सब सदका वाहे गुरु जी तेरा सब सदका वाहे गुरु जी ओ तेरा सब सदका वाहे गुरु जी तेरा सब सदका वाहे गुरु जी तेरी सब कृपा वाहे गुरु जी तेरी सब कृपा वाहे गुरु जी वाहे गुरु जी वाहे गुरु जी वाहे गुरु जी वाहेगुरु जी तन कलगियां वाणिया वाहेगुरु जी वाहेगुरु जी वाहेगुरु जी वाहेगुरु जी जुड़ जाओ वाहेगुरु जी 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 सब दियां अखां बंद प्यारे हो वाहेगुरु जी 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 आवाज सुनने सब दी वाहेगुरु जी वाहेगुरु सारे गज के वाहेगुरु जी वाहेगुरु जी वाहेगुरु जी जो बोल रहे हो वाहेगुरु तुहाडे कन्न भी सुणन वाहेगुरु कन्न भी तुहाडे सुणन आवाज नाल वाहेगुरु जी वाहेगुरु जी वाहेगुरु जी वाहेगुरु संगत बोले वाहेगुरु जी संगत बोले वाहेगुरु जी वाहेगुरु जी वाहेगुरु जी वाहेगुरु जी गज के प्यारे वाहेगुरु जी वाहेगुरु संगत दी आवाज आवे वाहेगुरु जी
ਵਾਹਿਗੁਰੂ ਜੀ। ਅਜੇ ਢਿੱਲਾ ਬੋਲ ਰਹੇ ਹੋ ਜੀ, ਵਾਹਿਗੁਰੂ ਜੀ। ਗੱਜ ਕੇ ਵਾਹਿਗੁਰੂ ਜੀ, ਵਾਹਿਗੁਰੂ ਜੀ, ਸੰਗ ਜੀ ਗੱਜ ਕੇ ਵਾਹਿਗੁਰੂ, ਢਿੱਲੇ ਨਾ ਪਵੋ ਗੱਜ ਕੇ ਵਾਹਿਗੁਰੂ, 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 ਵਾਹਿਗੁਰੂ। ਇਹੋ ਹੀ ਕੰਮ ਇੱਥੇ ਕਰਨ ਆਏ ਆ, ਵਾਹਿਗੁਰੂ, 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 ਗੱਜ ਕੇ ਗੱਜ ਕੇ ਵਾਹਿਗੁਰੂ, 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 ਵਾਹਿਗੁਰੂ ਜੀ, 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 ਵਾਹਿਗੁਰੂ ਜੀ। ਬੜਾ ਪਿਆਰਾ ਵਾਹਿਗੁਰੂ ਜੀ, ਮਨ ਮੋਹਣਾ ਵਾਹਿਗੁਰੂ ਜੀ, ਅਤ ਸੋਹਣਾ ਵਾਹਿਗੁਰੂ ਜੀ, ਕਲਗੀਆਂ ਵਾਲਾ ਵਾਹਿਗੁਰੂ ਜੀ, ਬਾਜਾਂ ਵਾਲਾ ਵਾਹਿਗੁਰੂ ਜੀ, ਪਟਨੇ ਵਾਲਾ ਵਾਹਿਗੁਰੂ ਜੀ, ਬੜਾ ਹੀ ਪਿਆਰਾ ਵਾਹਿਗੁਰੂ ਜੀ, ਸਾਰਿਆਂ ਦਾ ਦਾਤਾ ਵਾਹਿਗੁਰੂ ਜੀ, ਪੁਰਖ ਵਿਧਾਤਾ ਵਾਹਿਗੁਰੂ ਜੀ, ਸਭਨਾਂ ਦਾ ਪ੍ਰਤਪਾਲਕ ਵਾਹਿਗੁਰੂ ਜੀ, ਦਿਲਾਂ ਦਾ ਜਾਨੀ ਵਾਹਿਗੁਰੂ ਜੀ, ਅੰਤਰ ਜਾਮੀ ਵਾਹਿਗੁਰੂ ਜੀ, ਵਾਹਿਗੁਰੂ। ਬੜੇ ਪਿਆਰ ਦੇ ਵਿੱਚ ਸਾਰੇ ਕਿਰਪਾ ਕਰਿਓ, ਸਿੱਧੀ ਲਹਿਰ ਦੇ ਵਿੱਚ ਕੀਰਤਨ ਕਰਾਂਗੇ ਤੇ ਸਭ ਦੇ ਚਰਨਾਂ 'ਚ ਸਨਿਮਰ ਬੇਨਤੀ ਸ਼ਬਦ ਤਕਰੀਬਨ ਸਾਰਿਆਂ ਨੂੰ ਕੰਠ ਹੋਏਗਾ ਤੇ ਸਭ ਨੇ ਨਾਲ ਨਾਲ ਬੋਲਣਾ। ਉਸ ਤੋਂ ਬਾਅਦ ਕੁਝ ਕੁ ਬੇਨਤੀਆਂ, ਕੁਝ ਵਿਚਾਰਾਂ ਆਪਾਂ ਨਾਲ ਨਾਲ ਕਰਨੀਆਂ। ਗੁਰੂ ਕਰਵਾਵੇ, ਸਤਿਗੁਰੂ ਆਪ ਸੇਵਾ ਲੈਣ। ਸਾਰੀ ਸੰਗਤ ਪਿਆਰ ਦੇ ਵਿੱਚ ਸ਼ਬਦ ਦੇ ਰਸ ਦੇ ਨਾਲ ਜੁੜਿਓ ਤੇ ਸਭ ਨੇ ਕੀਰਤਨ ਕਰਨਾ ਹੈ, ਬੇਨਤੀ ਹੈ ਜੀ। ਵਾਹਿਗੁਰੂ ਜੀ। ਔਖੀ ਕੜੀ ਨ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਇਹਨੂੰ ਦੇਈ ਨਹੀਂ ਪੜਨਾ, ਦੇਈ ਦੇਈ ਪੜੋਗੇ ਫਿਰ ਬੇਨਤੀ ਹੋ ਜਾਏਗੀ। ਮਹਾਰਾਜ ਔਖੀ ਕੜੀ ਨਾ ਦੇਖਣ ਦੇਵੇਂ, ਦੇਈ ਬੋਲਣਾ ਇਹਦੇ 'ਚ ਉਹਦੀ ਵਡਿਆਈ ਹੈ। ਉਹ ਕੀ ਵਡਿਆਈ? ਉਹ ਦਾਸ ਨਾਲ ਨਾਲ ਬੋਲੇਗਾ, ਗੁਰੂ ਕਿਰਪਾ ਕਰੇ ਸਾਰੇ ਬੜੇ ਪਿਆਰ ਨਾਲ। ਔਖੀ ਕੜੀ ਨ ਦੇਖਣ ਦੇ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਬੋਲੋ, ਔਖੀ ਕੜੀ ਨ ਦੇਖਣ ਦੇ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ, ਹੱਥ ਦੇ ਰੱਖੇ ਆਪਣੇ ਕੋ, ਹੱਥ ਦੇ ਰੱਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ, ਸਾਸ ਸਾਸ ਪ੍ਰਤਪਾਲ। ਪੜੋ, ਔਖੀ ਕੜੀ ਨ ਦੇਖਣ ਦੇ,
अपना बिरद संभाले। अरे बोलो जी, अपना बिरद संभाले, हाथ दे रखे अपने का, हाथ दे रखे अपने को, सास सास प्रित पाले, सास सास प्रित पाले। पढ़ो जी, औखी कड़ी न देखण दे, अपना बिरद समाले, दाता जी अपना बिरद समाले। प्रभु से लाग रहे हो मेरा चीत, लाग रहे हो मेरा चीत, पढ़ो जी सारे। प्रभु से लाग रहे हो मेरा चीत, लाग रहे हो मेरा चीत, आद अंत प्रभु सदा सहाय, तन हमारा मीत, सारे बोलो पंक्ति जी, आद अंत प्रभु सदा सहाय, तन हमारा मीत, तन हमारा मीत, औखी कड़ी न देखण दे, अपना बिरद संभाले, अरे अपना बिरद संभाले। बोलो प्यार नाल, औखी कड़ी न देखण दे, अपना बिरद संभाले, अपना बिरद संभाले। मन बिलास पाए साहेब के, अचरज देख बढ़ाई, पढ़ो जी सारे। मन बिलास पाए साहेब के, अचरज देख बढ़ाई, हर सिमर सिमर आनंद कर नानक, प्रभु पूरन पैज रखाई, हर सिमर सिमर आनंद कर नानक, प्रभु पूरन पैज रखाई, प्रभु पूरन पैज रखाई। पढ़ो, औखी कड़ी न देखण दे, अपना बिरद संभाले, अपना बिरद संभाले, औखी कड़ी न देखण दे, अपना बिरद संभाले, अपना बिरद संभाले, हाथ दे रखे अपने
हाथ दे राखे अपने को सास सास प्रतिपाले सास सास प्रतिपाले पढ़ो जी औखी कड़ी न देखण दे अपना बिरद संभाले अपना बिरद संभाले गुरु वाहे गुरु वाहे गुरु वाहे गुरु वाहे गुरु वाहे जेड़े मगर बैठे थोड़ी बाज घटे सारे बोलिया करो सारे बोलो जी वाहगुरु वाहगुरु हर जुग जुग भगते उपाया पैज रखदा आया राम राजे हर जुग जुग भगते उपाया पैज रखदा आया राम राजे हर नाकश दुष्ट हर मारिया प्रहलाद तराया अहंकारियां निंदकां पिट दे नाम दे मुख लाया जन नानक ऐसा हर सेविया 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 अंत ले छड़ाया औखी कड़ी न देखण दे अपना बिरद संभाले अपना बिरद संभाले प्यारो औखी कड़ी न देखण दे अपना बिरद संभाले अपना बिरद संभाले हाथ दे राखे अपने को हाथ दे राखे अपने को सास सास प्रतपाले सास सास प्रतपाले औखी कड़ी न देखण दे अपना बिरद संभाले अपना बिरद संभाले अपना बिरद संभाले अपना बिरद संभाले ਬੜੇ ਪਿਆਰ ਵਿੱਚ ਸਾਰੀ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰਦੇ ਹੋਏ ਆਪਣੀ ਆਪਣੀ ਰਸਨਾ ਤੋਂ ਇੱਕ ਵਾਰੀ ਸਾਰੇ ਉਚਾਰਨ ਕਰੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਏਡਾ ਵੱਡਾ ਇਕੱਠ ਆਵਾਜ਼ ਸਾਰਿਆਂ ਦੀ ਨਹੀਂ ਆਈ ਪਾਈ ਇੱਕ ਵਾਰੀ ਸਾਰੇ ਗੱਜ ਕੇ ਉਚਾਰਨ ਕਰੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਅੱਜ ਦੇ ਦੀਵਾਨ ਦੇ ਵਿੱਚ
ਇਹ ਪੰਚਮ ਪਾਤਸ਼ਾਹ ਜੀ ਦਾ ਹੀ ਉਚਾਰਨ ਕੀਤਾ ਹੋਇਆ ਸ਼ਬਦ, ਜਿਸ ਸ਼ਬਦ ਦੇ ਵਿੱਚ ਸਤਿਗੁਰੂ ਨਿਰੰਕਾਰ ਦਾ ਸੁਭਾਅ ਦੱਸ ਰਹੇ ਨੇ। ਕਹਦੇ ਵਾਹਿਗੁਰੂ ਵਾਹਿਗੁਰੂ, ਨਹੀਂ ਨਹੀਂ ਏਦਾਂ ਨਾ ਬੋਲਿਆ ਕਰੋ, ਗੱਜ ਕੇ ਬੋਲੋ ਵਾਹਿਗੁਰੂ ਵਾਹਿਗੁਰੂ। ਨਿਰੰਕਾਰ ਦਾ ਸੁਭਾਅ ਕੀ ਕਹਿੰਦੇ? ਔਖੀ ਘੜੀ ਨਾ ਦੇਖਣ ਦੇਈ, ਕਹਿੰਦੇ ਉਹ ਆਪਣੇ ਪਿਆਰ ਵਾਲਿਆਂ ਨੂੰ ਆਪਣੇ ਸੇਵਕਾਂ ਨੂੰ ਕਦੀ ਵੀ ਔਖੀ ਘੜੀ ਨਹੀਂ ਵੇਖਣ ਦਿੰਦਾ। ਕਿਉਂ ਨਹੀਂ ਵੇਖਣ ਦਿੰਦਾ? ਕਿਉਂਕਿ ਉਹਦਾ ਸੁਭਾਅ ਹੈ, ਸੁਭਾਅ ਉਹਦਾ ਬਿਰਧ ਹੀ ਇਹ ਹੈ। ਔਰ ਅੱਜ ਦਾ ਇਹ ਬਿਰਧ ਨਹੀਂ, ਇਹ ਮੁੱਢ ਕਦੀਮਾਂ ਤੋਂ ਸ਼ੁਰੂਆਤ ਤੋਂ ਇਹ ਉਹਦਾ ਬਿਰਧ ਚੱਲਿਆ ਆ ਰਿਹਾ ਕਿ ਆਪਣੇ ਸੇਵਕਾਂ ਦੀ ਉਹ ਆਪ ਹੀ ਪੈਜ ਰੱਖਦਾ ਹੈ। ਆਪ ਹੀ ਵਿੱਚ ਤੁਸੀਂ ਪ੍ਰਮਾਣ ਸੁਣਿਆ ਸੀ, ਹਰ ਯੁਗ ਯੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾ ਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਉਹਦਾ ਸੁਭਾਅ ਹੀ ਹੈ ਸ਼ੁਰੂਆਤ ਤੋਂ ਹੀ, ਮੁੱਢ ਤੋਂ ਹੀ। ਉਹਦਾ ਬਿਰਧ ਹੈ, ਬਿਰਧ ਕਿਹੜਾ ਬਿਰਧ? ਆਪਣੇ ਸੇਵਕਾਂ ਨੂੰ ਉਹ ਔਖੀ ਘੜੀ ਨਹੀਂ ਵੇਖਣ ਦਿੰਦਾ, ਜਿਹੜੇ ਉਹਦੇ ਸੇਵਕ ਬਣ ਗਏ। ਅਸਲੀਅਤ ਗੱਲ ਏ, ਜਿਹੜੇ ਅੰਦਰੋਂ ਉਹਦੇ ਬਣ ਗਏ, ਜਿਹੜੇ ਉਹਦੇ ਸੇਵਕ ਬਣ ਗਏ। ਇਹ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਅੱਜ ਹਿਰਦੇ ਦੀਆਂ ਡਾਇਰੀਆਂ ਤੇ ਲਿਖਿਓ। ਸੇਵਕ ਪਤਾ ਕੌਣ ਹੁੰਦਾ? ਸੇਵਕਾਂ ਨੂੰ ਔਖੀ ਘੜੀ ਨਹੀਂ ਵੇਖਣ ਦਿੰਦਾ। ਸੇਵਕ ਹੈ ਕੌਣ? ਕਹਿੰਦੇ ਸੇਵਕ ਉਹ ਜਿਹਦੇ ਅੰਦਰ ਤਿੰਨ ਗੁਣ ਇਹ ਮੌਜੂਦ ਨੇ। ਉਹ ਤਿੰਨ ਗੁਣ ਕਿਹੜੇ? ਮਹਾਂਪੁਰਖ ਬੈਠੇ ਨੇ ਬੜੀਆਂ ਰੰਗੀਆਂ ਰੂਹਾਂ ਸਟੇਜਾਂ ਤੇ। ਇਸ ਸਟੇਜ ਤੇ ਕਿੰਨੇ ਮਹਾਂਪੁਰਖ ਬਹਿ ਕੇ ਅਸੀਸਾਂ ਦੇ ਰਹੇ ਨੇ, ਸੁਣਿਓ ਧਿਆਨ ਨਾਲ। ਇਹਨਾਂ ਦੀ ਵਾਈਬ੍ਰੇਸ਼ਨ ਵੀ ਤੁਹਾਡੇ ਉੱਤੇ ਵੀ ਪੈ ਰਹੀ, ਸਾਡੇ ਗਰੀਬਾਂ ਤੇ ਵੀ ਪੈ ਰਹੀ। ਕਹਦੇ ਵਾਹਿਗੁਰੂ, ਗੁਰੂ ਸਾਹਿਬ ਤੇ ਬਖਸ਼ਿਸ਼ਾਂ ਕਰ ਹੀ ਰਹੇ ਨੇ। ਸੁਣਨ ਵਾਲਾ ਬਚਨ ਜੇ, ਇਹ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ। ਕਹਿੰਦੇ ਸੇਵਕ ਕੌਣ? ਕਹਿੰਦੇ ਸੇਵਕ ਵਿੱਚ ਤਿੰਨ ਗੁਣ ਹੋਣੇ ਬਹੁਤ ਹੀ ਲਾਜ਼ਮੀ ਨੇ। ਸਮਝ ਲੱਗ ਰਹੀ ਨਾ ਦੱਸ ਕੀ ਬੋਲਦੇ ਆ? ਕਹਦੇ ਵਾਹਿਗੁਰੂ ਵਾਹਿਗੁਰੂ, ਜੇ ਲੱਗ ਰਹੀ ਤੇ ਉੱਚੀ ਬੋਲੋ ਵਾਹਿਗੁਰੂ। ਨਹੀਂ ਨਹੀਂ ਏਦਾਂ ਨੀ, ਗੱਜ ਕੇ ਬੋਲੋ ਵਾਹਿਗੁਰੂ। ਲੱਗਦਾ ਅਗਲਿਆਂ ਨੂੰ ਲੱਗ ਰਹੀ ਸਮਝ, ਮਗਰਲਿਆਂ ਨੂੰ ਨੀ ਲੱਗ ਰਹੀ। ਸਾਰੇ ਉੱਚੀ ਆਵਾਜ਼ ਚ ਬੋਲੋ ਵਾਹਿਗੁਰੂ ਵਾਹਿਗੁਰੂ। ਭੈਣੋ, ਜੋ ਪ੍ਰਕਰਨ ਸਾਡਾ ਸ਼ੁਰੂ ਹੋਇਆ ਸਮਝ ਪੈ ਰਹੀ ਹੈ ਨਾ ਸਭ ਨੂੰ? ਥੋੜਾ ਹਿਲਜੁਲ ਘਟਾਓ, ਜਿਹੜੀਆਂ ਇੱਕ ਦੋ ਭੈਣਾਂ ਉੱਠਦੀਆਂ ਵੀ ਨਾ, ਬਸ ਟਿਕ ਜਾਣ, ਬਿਲਕੁਲ ਟਿਕਾਓ, ਬਖਸ਼ੋ, ਹਿਲਜੁਲ ਬੰਦ ਕਰ ਦਿਓ। ਬਾਬਾ ਨੰਦ ਸਿੰਘ ਜੀ ਦਾ ਬਚਨ ਹੈ। ਕਹਿੰਦੇ ਸੇਵਕ ਵਿੱਚ ਤਿੰਨ ਗੁਣ ਹੋਣੇ ਬੜੇ ਜ਼ਰੂਰੀ ਨੇ, ਤਾਂ ਉਹ ਸੇਵਕ ਕਹਿਲਾਏਗਾ। ਮਹਾਂਪੁਰਖੋ, ਕਿਰਪਾ ਕਰਕੇ ਦੱਸੋ ਤਿੰਨ ਗੁਣ ਹੈਣ ਕਿਹੜੇ ਸੇਵਕ ਦੇ? ਤੇ ਕਹਿੰਦੇ ਪਹਿਲਾ ਗੁਣ ਸੇਵਕ ਦਾ, ਸੇਵਕ ਕਦੀ ਵੀ ਕਾਲਾ ਨਾ ਪਵੇ। ਕਹਦੇ ਵਾਹਿਗੁਰੂ ਵਾਹਿਗੁਰੂ, ਕਾਲਾ ਨਾ ਪਵੇ। ਮੰਨ ਲਓ ਕੋਈ ਅਰਦਾਸ ਕੀਤੀ, ਅਰਦਾਸ ਕਬੂਲ ਹੋਣ ਚ ਥੋੜਾ ਸਮਾਂ ਲੱਗ ਗਿਆ। ਕਈ ਵਾਰੀ ਫੋੜਾ ਵੱਡਾ ਹੋਵੇ, ਬਿਮਾਰੀ ਵੱਡੀ ਹੋਵੇ ਤੇ ਇਲਾਜ ਹੁੰਦਿਆਂ ਟਾਈਮ ਲੱਗ ਜਾਂਦਾ, ਤੇ ਬੰਦਾ ਕਈ ਵਾਰੀ ਉਹਨੇ ਸਮੇਂ ਚ ਕਾਲਾ ਪੈ ਕੇ ਦੂਜੇ ਦਾ ਬੂਹਾ ਖੜਕਾ ਦਿੰਦਾ। ਨਹੀਂ ਭਾਈ, ਇਹ ਸਾਹਿਬ ਏਡਾ ਵੱਡਾ, ਜਿਨ੍ਹਾਂ ਦਾ ਤੁਸੀਂ ਆਗਮਨ ਦਿਨ ਮਨਾ ਰਹੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ, ਆ ਗੁਰੂ ਗ੍ਰੰਥ ਸਾਹਿਬ ਬਾਪੂ ਸਾਡਾ ਪਿਤਾ ਏਡਾ ਵੱਡਾ, ਉਹ ਜੇ ਚਾਹੇ ਤੇਰੇ 20 ਸਾਲਾਂ ਦੀ ਆਉਣ ਵਾਲੀ ਮੁਸ਼ਕਲ ਨੂੰ ਪਿਆਰੇ, ਉਹ 20 ਦਿਨਾਂ 'ਚ ਵੀ ਕੱਟ ਸਕਦਾ ਹੈ। ਕਹਦੇ ਵਾਹਿਗੁਰੂ ਵਾਹਿਗੁਰੂ। ਉਹ ਕਈ ਵਾਰੀ ਬੰਦੇ ਨੂੰ 20 ਦਿਨ ਵੀ ਵੱਡੇ ਲੱਗਣ ਲੱਗ ਪੈਂਦੇ ਆ, ਪਰ ਪਤਾ ਨਹੀਂ ਨਾ ਇੰਨੇ ਸਾਲਾਂ ਦਾ ਕਸ਼ਟ ਕੱਟ ਦਿੱਤਾ ਗੁਰੂ ਨੇ। ਜੇ ਉਹ ਚਾਹੇ ਤੇਰੇ 20 ਦਿਨਾਂ ਦੇ ਕਸ਼ਟ ਨੂੰ ਪਿਆਰੇ, ਉਹ 20 ਮਿੰਟਾਂ 'ਚ ਵੀ ਕੱਟ ਸਕਦਾ, ਤੇ 20 ਮਿੰਟਾਂ ਦੀ ਆਉਣ ਵਾਲੀ ਮੁਸ਼ਕਲ ਨੂੰ 20 ਸਕਿੰਟਾਂ 'ਚ ਵੀ ਕੱਟ ਸਕਦਾ। ਉਹਦੇ ਕੋਲ ਖਾਤੇ ਸਾਰੇ ਹੀ ਨੇ, ਸਾਰੇ ਖਾਤੇ, ਤੇ ਇਹ ਵੀ ਖਾਤਾ। ਜੇ ਉਹ ਜੇ 20 ਸਕਿੰਟ ਲਈ ਵੀ ਤੇਰੇ ਉੱਤੇ ਕੋਈ ਦੁੱਖ ਆਉਣਾ ਨਾ, ਉਹ ਪਰਮੇਸ਼ਰ ਚਾਹੇ, ਮੇਰਾ ਕਲਗੀਆਂ ਵਾਲਾ ਚਾਹੇ, ਗੁਰੂ ਅਰਜਨ ਦੇ ਪਾਤਸ਼ਾਹ ਚਾਹੇ, ਤੇਰੇ 20 ਸਕਿੰਟਾਂ ਦੇ ਮੁਸ਼ਕਲ ਦੇ ਸਮੇਂ ਨੂੰ ਉਹ ਸੁਪਨੇ 'ਚ ਵੀ ਕੱਟਣ ਦੀ ਪਾਵਰ ਰੱਖਦਾ, ਸੁਪਨੇ 'ਚ ਵੀ ਕੱਟ ਸਕਦਾ। ਵੇਖੀ ਪਿਆਰਿਆ, ਅੰਦਰੋਂ ਉਹਦਾ ਲੜ ਫੜੇ। ਸੇਵਕ ਦਾ ਪਹਿਲਾ ਗੁਣ, ਸੇਵਕ ਕਦੀ ਵੀ ਕਾਲਾ ਨਹੀਂ ਪੈਂਦਾ। ਜੇ ਅਰਦਾਸ ਕਬੂਲ ਹੋ ਗਈ, ਸ਼ੁਕਰਾਨੇ 'ਚ ਭਿੱਜ ਜਾਂਦਾ, ਤੇ ਜੇ ਅਰਦਾਸ ਕਬੂਲ ਨਹੀਂ ਨਾ ਹੋਈ ਤੇ ਆਪਣੇ ਅੰਦਰ ਕਮੀ ਲੱਭਦਾ, ਮੇਰੇ ਅੰਦਰ ਅਰਦਾਸ ਕਰਨ 'ਚ ਕੋਈ ਨਾ ਕੋਈ ਕਮੀ ਰਹਿ ਗਈ ਹੋਣੀ। ਗੁਰੂ ਤੇ ਪੂਰਾ ਹੈ ਸਾਡਾ, ਸਾਹਿਬ ਤੇ ਪੂਰਾ ਹੈ।
ਇਹ ਸੇਵਕ ਦਾ ਪਹਿਲਾ ਗੁਣ ਸੇਵਕ ਕਦੀ ਕਾਲਾ ਨਹੀਂ ਪੈਂਦਾ, ਸੇਵਕ ਦਾ ਦੂਜਾ ਗੁਣ ਸੇਵਕ ਕਦੀ ਦਰ ਨਹੀਂ ਛੱਡਦਾ, ਆਪਣੇ ਮਾਲਕ ਦਾ ਬੂਹਾ ਨਹੀਂ ਛੱਡੇਗਾ, ਨਹੀਂ ਛੱਡੇਗਾ ਜੋ ਮਰਜ਼ੀ ਹੋ ਜਾਏ, ਮਾਲਕ ਭਾਵੇਂ ਸੁੱਖ ਦੇਵੇ ਭਾਵੇਂ ਦੇਵੇ ਦੁੱਖ, ਭਾਵੇਂ ਪਿਆਰਿਓ ਮਾਲਕ ਕਿਸੇ ਵੀ ਤਰ੍ਹਾਂ ਦਾ ਸਮਾਂ ਸੇਵਕ ਦੇ ਉੱਤੇ ਪਾ ਦੇਵੇ, ਸੇਵਕ ਕਦੀ ਵੀ ਦਰ ਛੱਡ ਕੇ ਜਾਏਗਾ ਨਹੀਂ, ਸੇਵਕ ਦੀ ਨਿਸ਼ਾਨੀ ਏ ਉਹ ਹੁਕਮ ਚ ਰਹੇਗਾ, ਭਾਣਾ ਮੰਨੇਗਾ। ਕਹਿ ਦਿਓ ਵਾਹਿਗੁਰੂ। ਭਾਣਾ ਮੰਨਣ ਦੀ ਜਿੱਥੇ ਗੱਲ ਆ ਜਾਏ ਨਾ, ਕਈ ਬਹੁਤ ਡਰ ਜਾਂਦੇ ਜੀ, ਭਾਣਾ ਮੰਨਣਾ ਇਹ ਤੇ ਬੜੀ ਵੱਡੀ ਅਵਸਥਾ। ਹਾਂ ਭਾਈ ਵੱਡੀ ਅਵਸਥਾ, ਭਾਣੇ ਦਾ ਅਸਲੀਅਤ ਦੇ ਵਿੱਚ ਮਤਲਬ ਵੀ ਸਮਝ ਨਹੀਂ ਪਿਆ ਮੈਨੂੰ, ਜਦ ਤੱਕ ਨਹੀਂ ਨਾ ਪਤਾ ਹੁੰਦਾ ਸੀ ਉਦੋਂ ਤੱਕ ਮੈਂ ਵੀ ਡਰ ਜਾਂਦਾ ਸਾਂ। ਭਾਣੇ ਦਾ ਮਤਲਬ ਹੈ ਹੁਕਮ। ਅੱਜ ਜੇ ਸਾਡੇ ਘਰ ਦੇ ਵਿੱਚੋਂ ਕੋਈ ਮਰ ਜਾਵੇ, ਚੜ੍ਹਾਈ ਕਰ ਜਾਵੇ, ਆਉਣਾ ਜਾਣਾ ਲੱਗਾ ਹੈ ਨਾ, ਸੱਚਾਈ ਏ ਆਉਣਾ ਜਾਣਾ ਲੱਗਾ ਹੈ, ਹਰ ਘਰ ਚ ਲੱਗਾ ਹੈ। ਜੇ ਮੰਨ ਲਓ ਕੋਈ ਬਜ਼ੁਰਗ ਚਲਿਆ ਗਿਆ ਸਾਡੇ ਘਰ ਚੋਂ, ਅਸੀਂ ਕਹਿੰਦੇ ਜੀ ਉਹਦਾ ਭਾਣਾ, ਉਹਦਾ ਭਾਣਾ ਵਾਪਰਿਆ। ਤੇ ਜਦੋਂ ਕੋਈ ਬੱਚਾ ਜਨਮ ਲਵੇ ਉਦੋਂ ਕੀ ਸੀ, ਉਦੋਂ ਵੀ ਉਹਦਾ ਭਾਣਾ ਹੀ ਹੈ। ਕਹਿੰਦੇ ਵਾਹਿਗੁਰੂ, ਹੁਕਮ ਵਿੱਚ ਹੀ ਆਇਆ ਤੇ ਹੁਕਮ ਵਿੱਚ ਹੀ ਗਿਆ। ਭਾਣੇ ਦਾ ਮਤਲਬ ਹੁਕਮ, ਗੁਰੂ ਦੀ ਰਜ਼ਾ, ਗੁਰੂ ਦੇ ਹੁਕਮ ਵਿੱਚ ਰਹਿਣਾ ਉਹ ਭਾਣਾ ਹੈ। ਦਰ ਨਹੀਂ ਛੱਡਦਾ ਸੇਵਕ, ਇਹਦਾ ਦੂਜਾ ਮਤਲਬ ਕੀ ਹੈ, ਉਹ ਗੁਰੂ ਦੇ ਹੁਕਮ 'ਚ ਰਹਿੰਦਾ, ਗੁਰੂ ਦੇ ਭਾਣੇ 'ਚ ਰਹਿੰਦਾ। ਹਾਂਜੀ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਪੀ ਤੁਝੇ ਬੋਲਦੇ ਨੀ ਤੁਝੇ, ਇਹ ਨੀ ਕਿ ਦੁੱਖ ਵੇਲੇ ਬਾਹਰ ਵਾਲੇ ਨੂੰ ਧਿਆਈ। ਕਹਦੇ ਵਾਹਿਗੁਰੂ, ਵਾਹਿਗੁਰੂ, ਗੱਜ ਕੇ ਬੋਲੋ ਵਾਹਿਗੁਰੂ। ਇਹ ਸੇਵਕ ਦੀ ਅਵਸਥਾ ਹੈ, ਸੇਵਕ ਦੀ ਨਿਸ਼ਾਨੀ ਹੈ, ਪਹਿਲੀ ਨਿਸ਼ਾਨੀ। ਸੇਵਕ ਕਦੀ ਵੀ ਬੋਲੋ ਨਹੀਂ ਨਹੀਂ, ਅਗਲਿਆਂ ਨੂੰ ਲੱਗਦਾ ਸਮਝ ਆਈ ਥੋੜੀ ਥੋੜੀ, ਮਗਰਲਿਆਂ ਨੂੰ ਨਹੀਂ ਆਈ। ਸੇਵਕ ਦੀ ਪਹਿਲੀ ਨਿਸ਼ਾਨੀ ਕੀ, ਸੇਵਕ ਕਦੀ ਵੀ ਹਾਂ ਕਾਲਾ ਨਹੀਂ ਪੈਂਦਾ। ਭੈਣੋ ਸਮਝ ਲੱਗ ਗਈ ਨਾ, ਸੇਵਕ ਦੀ ਪਹਿਲੀ ਨਿਸ਼ਾਨੀ, ਸੇਵਕ ਕਦੀ ਵੀ, ਉੱਚੀ ਬੋਲ ਕੇ ਦੱਸੋ, ਸੇਵਕ ਕਦੀ ਵੀ ਕਾਲਾ ਨਹੀਂ ਪੈਂਦਾ। ਦੂਜੀ ਨਿਸ਼ਾਨੀ, ਸੇਵਕ ਦਰ ਛੱਡ ਦਿੰਦਾ, ਛੱਡ ਦਿੰਦਾ। ਸੇਵਕ ਦੀ ਦੂਜੀ ਨਿਸ਼ਾਨੀ ਕਿਹੜੀ, ਹਾਂ ਕਦੀ ਵੀ ਦਰ ਨਹੀਂ ਛੱਡਦਾ। ਕਹਦੇ ਵਾਹਿਗੁਰੂ। ਤੇ ਸੇਵਕ ਦੀ ਤੀਜੀ ਨਿਸ਼ਾਨੀ ਹੈ, ਕਦੀ ਵੀ ਹੰਕਾਰ ਨਹੀਂ ਆਪਣੇ ਅੰਦਰ ਆਉਣ ਦਿੰਦਾ, ਆਪਣੇ ਅੰਦਰੋਂ ਮੈਂ ਦਾ ਤਿਆਗ ਕਰ ਦਿੰਦਾ। ਤਿਆਗ, ਗਰੀਬ ਨਿਵਾਜ, ਜੋ ਕੁਝ ਵੀ ਹੋ ਰਿਹਾ ਤੇਰੀ ਕਿਰਪਾ ਨਾਲ ਹੋ ਰਿਹਾ, ਨਹੀਂ ਤੇ ਮੈਨੂੰ ਕੌਣ ਜਾਣਦਾ। ਕਹਦੇ ਵਾਹਿਗੁਰੂ। ਸੋਹਣਾ ਕੀਰਤਨ ਸੇਵਕ ਕੋਲੋਂ ਗੁਰੂ ਨੇ ਕਰਾ ਲਿਆ, ਇਹ ਨਹੀਂ ਕਿ ਮੇਰੇ ਕਰਕੇ 10,000 ਬੰਦਾ ਜੁੜ ਗਿਆ, ਨਹੀਂ, ਦਾਤਿਆ ਤੂੰ ਕੰਠ ਦੇ ਉੱਤੇ ਬੈਠਾ, ਤੂੰ ਰਸਨਾ ਦੇ ਉੱਤੇ ਆਇਆ, ਤਾਂ ਇਹ ਕਿਰਪਾ ਵਰਤੀ ਏ। ਜੇ ਤੂੰ ਗਲਾ ਹੀ ਖਰਾਬ ਰੱਖਦਾ ਫਿਰ ਬਣਨਾ ਕੀ ਸੀ। ਕਹਦੇ ਵਾਹਿਗੁਰੂ। ਅਸਲੀਅਤ ਗੱਲ ਹੈ ਨਾ, ਸੇਵਕ ਕਦੀ ਵੀ ਆਪਣੇ ਅੰਦਰ ਕਿਸੇ ਗੱਲ ਦੀ ਵੀ ਹਉਮੈ ਨਹੀਂ ਆਉਣ ਦਿੰਦਾ। ਜੇ ਅਸੀਂ ਜੇ ਏਡਾ ਵੱਡਾ ਉਦਮ ਨਾ ਕਰਦੇ, ਪੰਡਾਲ ਏਡਾ ਵੱਡਾ ਨਾ ਲੱਗ ਦੋ, ਤੇ ਸੰਗਤ ਕਿੱਥੋਂ ਜੁੜਨੀ ਸੀ। ਪਰਸੋਂ ਵੇਖ ਹੀ ਲਿਆ ਸੀ ਤੁਸੀਂ। ਕਹਿ ਦਿਓ ਵਾਹਿਗੁਰੂ। ਜਿੱਥੇ ਮੈਂ ਆ ਜੇ ਵੇਖ ਲਓ ਉੱਥੇ ਫਿਰ ਗੁਰੂ, ਇੱਥੇ ਆਈ ਨੀ ਮੈਂ, ਮੈਂ ਇੱਕ ਐਗਜ਼ਾਮਪਲ ਦੇ ਰਿਹਾ, ਇੱਕ ਮਿਸਾਲ ਦੇ ਰਿਹਾ, ਕਿਹੜੀ ਗੱਲ ਦਾ ਦਮ ਮਾਰਾਂਗੇ, ਕਿਹੜੀ ਗੱਲ ਦਾ ਦਮ। ਮੈਂ ਤੇ 8 ਘੰਟੇ ਚੌਂਕੜਾ ਮਾਰਦਾ, ਜੇ ਗੁਰੂ ਤੇਰੀ ਰੀੜ੍ਹ ਦੀ ਹੱਡੀ ਨਾ ਸਹੀ ਰੱਖੋ ਕਿੱਥੋਂ ਮਾਰੇਗਾ ਚੌਂਕੜਾ। ਮੈਂ ਤੇ ਤਬਲਾ ਬੜਾ ਵਧੀਆ ਵਜਾਉਣਾ, ਜੇ ਤੇਰੀਆਂ ਉਂਗਲੀਆਂ 'ਚ ਨੁਕਸ ਪੈ ਜਾਏਗਾ ਕਿੱਥੋਂ ਵਜਾਏਗਾ। ਇਹ ਤੇ ਹਰ ਗੱਲ ਦੇ ਵਿੱਚ ਗੁਰੂ ਦਾ ਸ਼ੁਕਰਾਨਾ ਕਰ। ਦਾਤਿਆ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਹੋ ਨਾ ਦਾਤਿਆ, ਸਭ ਤੇਰੀ ਬਖਸ਼ਿਸ਼ ਵਰਤ ਰਹੀ। ਸੇਵਕ ਦੀ ਤੀਜੀ ਨਿਸ਼ਾਨੀ ਇਹ ਹੈ, ਪਹਿਲੀ ਕਦੀ ਕਾਲਾ ਨਹੀਂ ਪੈਂਦਾ, ਦੂਜਾ ਕਦੀ ਦਰ ਨਹੀਂ ਛੱਡਦਾ, ਤੀਜਾ ਕਦੀ ਹੰਕਾਰ ਨਹੀਂ ਕਰਦਾ, ਇਹ ਸੇਵਕ ਬਣ ਗਿਆ। ਤੇ ਇਹੋ ਜੇ ਸੇਵਕ ਦੀ ਉਹ ਹਰ ਜਗ੍ਹਾ ਤੇ ਰੱਖਦਾ, ਦੂਜੇ ਦੀ ਨਹੀਂ ਰੱਖਦਾ। ਕਹਦੇ ਵਾਹਿਗੁਰੂ। ਇੱਕ ਬੜਾ ਪਿਆਰਾ ਜ਼ਿਕਰ ਇਸੇ ਆਧਾਰ ਦੇ ਉੱਤੇ ਕੁਦਰਤੀ ਮੇਰੀਆਂ ਅੱਖੀਆਂ ਦੇ ਸਾਹਮਣੇ ਆ ਗਿਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮੇਂ ਦਾ ਜ਼ਿਕਰ ਹੈ। ਜਦੋਂ ਸੁਣੋਗੇ ਨਾ ਪਿਆਰ 'ਚ, ਮੈਨੂੰ ਪੱਕਾ ਵਿਸ਼ਵਾਸ ਹੈ ਅੱਜ ਗੁਰੂ ਪ੍ਰਤੀ ਪ੍ਰੇਮ ਦੀ ਇੱਕ ਪੌੜੀ ਚੜ੍ਹ ਕੇ ਜਾਓਗੇ। ਏਡਾ ਪਿਆਰਾ ਜ਼ਿਕਰ ਦੱਤਿਆ, ਤੂੰ ਏਦਾਂ ਵੀ ਰਾਖੀ ਕਰ ਦੇਣਾ, ਜਿੱਥੇ ਕੋਈ ਵੀ ਕੰਮ ਨਾ ਆਵੇ ਦੱਤਿਆ, ਉੱਥੇ ਤੂੰ ਬਖਸ਼ਿਸ਼ ਦਾ ਖਾਤਾ ਖੋਲ ਸਕਦਾ। ਉਹ ਬੜਾ ਪਿਆਰਾ ਜ਼ਿਕਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮੇਂ ਦਾ। ਉਸ ਤੋਂ ਪਹਿਲੇ ਮੇਰੇ ਮਨ ਦੀ ਭਾਵਨਾ ਬਣੀ, ਇੱਕ ਵਾਰੀ ਇਹ ਪੰਕਤੀ ਪੜ੍ਹ ਲਓ ਤੇ ਪੜ੍ਹਿਓ ਸਾਰੇ ਗੱਜ ਕੇ, ਚੌਂਕੜੇ ਮਾਰ ਲਓ। ਚੰਦ ਕੁ ਮਿੰਟ ਦਾ ਸਮਾਂ ਹੈ ਅੱਜ, ਬਹੁਤਾ ਖੁੱਲ੍ਹਾ ਸਮਾਂ ਨਹੀਂ ਸਾਡੇ ਕੋਲ, ਕਿਉਂਕਿ ਮੇਰੇ ਤੋਂ ਬਾਅਦ ਪਰਮ ਪੂਜਨੀਕ ਭਾਈ ਸਾਹਿਬ ਗੁਰਕਬਾਲ ਸਿੰਘ ਜੀ ਨੇ ਹਾਜ਼ਰੀ ਭਰਨੀ ਹੈ। ਚੰਦ ਕੁ ਮਿੰਟਾਂ 'ਚ ਉਹਨਾਂ ਨੇ ਵੀ ਪਹੁੰਚ ਜਾਣਾ।
ਜਦੋਂ ਅਖੀਰਲਾ ਸਮਾਪਤੀ ਦਾ ਆਪਣਾ ਸਮਾਂ ਹੋਵੇ ਫਿਰ ਪਤਾ ਹੁੰਦਾ ਹੈ ਕੋਈ ਨੀ ਸੰਗਤਾਂ ਵੀ ਲਾਡ ਚ ਬੈਠੀਆਂ ਘੰਟਾ ਲੱਗ ਜੇ ਦੋ ਲੱਗ ਜਾਣ ਤਿੰਨ ਲੱਗ ਜਾਣ ਸੰਗਤਾਂ ਬੈਠੀਆਂ ਨੇ ਪਰ ਹੁਣ ਦਾਸ ਤੋਂ ਬਾਅਦ ਮਹਾਂਪੁਰਖਾਂ ਨੇ ਹਾਜ਼ਰੀ ਭਰਨੀ ਪੰਜਾਂ ਮਿੰਟਾਂ ਚ ਆ ਜਾਣ ਤਾਂ ਸਮਾਪਤੀ ਕਰ ਦਿਆਂਗੇ ਪੰਦਰਾਂ ਚ ਆ ਜਾਣ ਤਾਂ ਸਮਾਪਤੀ ਜਦੋਂ ਵੀ ਉਹਨਾਂ ਨੇ ਪਹੁੰਚ ਜਾਣਾ ਤੇ ਸਮਾਂ ਅੱਜ ਆਪਣੇ ਕੋਲ ਗਿਣਿਆ ਮਿੱਥਿਆ ਹੀ ਹੈ ਤੇ ਇਸ ਕਰਕੇ ਮੇਰੀ ਬੇਨਤੀ ਦੋਵੇਂ ਹੱਥ ਜੋੜ ਕੇ ਹਿਲ ਜੁਲ ਨਾ ਕੋਈ ਕਰਿਓ ਤੇ ਇੱਕ ਵਾਰੀ ਇਹ ਪੰਕਤੀ ਪੜਿਓ ਤੇ ਉਸ ਤੋਂ ਬਾਅਦ ਇਸੇ ਪੰਕਤੀ ਦੇ ਆਧਾਰ ਤੇ ਕਿਵੇਂ ਸਤਿਗੁਰੂ ਕਿਉਂਕਿ ਅੱਜ ਕੱਲ੍ਹ ਨਾ ਜਿਹੜਾ ਸ਼ਬਦ ਪੜ੍ਹੀ ਦਾ ਨਾ ਕੁਝ ਨਾ ਕੁਝ ਉਹਦੀ ਵਿਚਾਰ ਜ਼ਰੂਰ ਕਰੀਦੀ ਕਿ ਸੰਗਤ ਨੂੰ ਪਤਾ ਚੱਲੇ ਕਿ ਅਸੀਂ ਪੜ੍ਹਿਆ ਕੀ ਅੱਜ ਕਹਿ ਦਿਓ ਵਾਹਿਗੁਰੂ ਅੱਜ ਪੜ੍ਹਿਆ ਕੀ ਹੈ ਇਹ ਨਹੀਂ ਕਿ ਇੱਕ ਕੰਨੋਂ ਸੁਣਿਆ ਦੂਜੇ ਕੰਨੋਂ ਨਿਕਲ ਗਿਆ ਨਾ ਬੋਲਣ ਵਾਲਿਆਂ ਨੂੰ ਪਤਾ ਨਾ ਸੁਣਨ ਵਾਲਿਆਂ ਨੂੰ ਪਤਾ ਕੀ ਬੋਲਿਆ ਕੀ ਸੁਣਿਆ ਨਹੀਂ ਜਦੋਂ ਬਾਣੀ ਦੇ ਅਰਥ ਥੋੜੇ ਬਹੁਤ ਸਮਝ ਲੱਗਣ ਨਾ ਫਿਰ ਪੜ੍ਹਨ ਦਾ ਹੋਰ ਰਸ ਆਉਂਦਾ ਪਹਿਲੇ ਜਦੋਂ ਤੁਸੀਂ ਪੜ੍ਹਿਆ ਨਾ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਧ ਸੰਭਾਲੇ ਹੈਂਜੀ ਹੁਣ ਜਦੋਂ ਪੜ੍ਹੋਗੇ ਨਾ ਰਸ ਹੋਰ ਜ਼ਿਆਦਾ ਆਏਗਾ ਹੋਰ ਜ਼ਿਆਦਾ ਰਸ ਕਿ ਦਾਤਿਆ ਤੇਰਾ ਸੁਭਾਅ ਤੂੰ ਆਪਣੇ ਪਿਆਰ ਵਾਲਿਆਂ ਨੂੰ ਔਖੀ ਘੜੀ ਵੇਖਣ ਨਹੀਂ ਦਿੰਦਾ ਆਪਣਾ ਜਿਹੜਾ ਤੇਰਾ ਸ਼ੁਰੂ ਦਾ ਸੁਭਾਅ ਬਣਿਆ ਬਿਰਧ ਦਾ ਬਿਰਧ ਦੀ ਪ੍ਰਤਪਾਲਣਾ ਕਰਨ ਵਾਲਾ ਸੁਭਾਅ ਬਣਿਆ ਉਹ ਸੁਭਾਅ ਤੂੰ ਹੁਣ ਵੀ ਚੇਤੇ ਰੱਖਿਆ ਤੇ ਰੱਖਣਾ ਹੀ ਹੈ ਅਸੀਂ ਭੁੱਲ ਸਕਦੇ ਹਾਂ ਪਰ ਤੂੰ ਆਪਣਾ ਸੁਭਾਅ ਨਹੀਂ ਭੁੱਲ ਸਕਦਾ ਕਹਦੇ ਵਾਹਿਗੁਰੂ ਮੈਨੂੰ ਤਿੰਨ ਚਾਰ ਦਿਨ ਪਹਿਲੇ ਵਟਸਐਪ ਤੇ ਇੱਕ ਮੈਸੇਜ ਆਇਆ ਕਹਿੰਦੇ ਅਸੀਂ ਇੱਕ ਚੀਜ਼ ਭੁੱਲ ਜਾਂਦੇ ਹਾਂ ਤੇ ਰੱਬ ਵੀ ਭੁੱਲ ਜਾਂਦਾ ਜਦੋਂ ਮੈਂ ਮੈਸੇਜ ਪੜ੍ਹਿਆ ਨਾ ਮੇਰਾ ਸਿਰ ਝੁੱਕ ਗਿਆ ਕਹਿੰਦੇ ਅਸੀਂ ਭੁੱਲ ਜਾਂਦੇ ਹਾਂ ਆਪਣੀਆਂ ਕੀਤੀਆਂ ਗਲਤੀਆਂ ਨੂੰ ਤੇ ਰੱਬ ਪਿਆਰਿਓ ਰੱਬ ਭੁੱਲ ਜਾਂਦਾ ਜਿਹੜੇ ਅਸੀਂ ਗੁਨਾਹ ਕੀਤੇ ਅਸੀਂ ਆਪਣੀਆਂ ਗਲਤੀਆਂ ਕਰਕੇ ਭੁੱਲੇ ਬੈਠੇ ਹਾਂ ਕਿੰਨੇ ਪਾਪੀ ਆ ਕਿੰਨੇ ਝੂਠ ਬੋਲਦੇ ਆ ਕਿੰਨੀਆਂ ਮਾੜੀਆਂ ਚੀਜ਼ਾਂ ਅਸੀਂ ਕਰਦੇ ਹਾਂ ਅਸੀਂ ਆਪਣੀਆਂ ਕੀਤੀਆਂ ਗਲਤੀਆਂ ਨੂੰ ਭੁੱਲ ਜਾਂਦੇ ਹਾਂ ਤੇ ਉਹ ਸਾਡੇ ਔਗਣਾਂ ਨੂੰ ਵੇਖਣਾ ਭੁੱਲ ਜਾਂਦਾ ਹੈ ਕਹਦੇ ਵਾਹਿਗੁਰੂ ਉਹ ਵੀ ਭੁੱਲ ਜਾਂਦਾ ਸਾਡੇ ਕੀਤੇ ਗੁਨਾਹਾਂ ਨੂੰ ਵੇਖਣਾ ਹੈਂਜੀ ਗੁਰੂ ਕਿਰਪਾ ਕਰੇ ਹੁਣ ਜਦੋਂ ਇਹ ਪੰਕਤੀਆਂ ਪੜ੍ਹੋ ਤੇ ਰਸ ਦੇ ਵਿੱਚ ਪੜਿਓ ਔਖੀ ਘੜੀ ਨਾ ਦੇਖਣ ਦੇਈ ਦੇਈ ਨਹੀਂ ਦੇਈ ਆਪਣਾ ਬਿਰਧ ਸੰਭਾਲੇ ਹੱਥ ਦੇ ਰੱਖੇ ਆਪਣੇ ਕੋ ਉਹ ਹੱਥ ਦੇ ਕੇ ਆਪਣੇ ਪਿਆਰ ਵਾਲਿਆਂ ਦੀ ਰੱਖਿਆ ਕਰਦਾ ਹੈ ਕਹਦੇ ਵਾਹਿਗੁਰੂ ਤੇ ਸਾਸ ਸਾਸ ਪ੍ਰਤਪਾਲੇ ਤੇ ਹਰ ਸਾਹ ਦੇ ਨਾਲ ਆਪਣੇ ਪਿਆਰ ਵਾਲਿਆਂ ਦੀ ਪ੍ਰਤਪਾਲਣਾ ਕਰਦਾ ਉਹਨਾਂ ਨੂੰ ਪਾਲਦਾ ਇਹ ਪੰਕਤੀਆਂ ਬੜੇ ਪਿਆਰ ਵਿੱਚ ਪੜਿਓ ਉਸ ਤੋਂ ਬਾਅਦ ਇੱਕ ਬੜਾ ਪਿਆਰਾ ਜ਼ਿਕਰ ਗੁਰੂ ਜੀ ਦੀ ਕਿਰਪਾ ਨਾਲ ਮੇਰੇ ਕੁਦਰਤੀ ਸਾਹਮਣੇ ਆ ਗਿਆ ਸਤਿਗੁਰੂ ਸੇਵਾ ਲਵੇ ਪੜਿਓ ਜੀ ਪਿਆਰ ਨਾਲ ਔਖੀ ਕੜੀ ਨ ਦੇਖਣ ਦੇ ਆਪਣਾ ਬਿਰਧ ਸੰਭਾਲੇ ਆਪਣਾ ਬਿਰਧ ਸੰਭਾਲੇ ਪੜੋ ਜੀ ਔਖੀ ਕੜੀ ਨ ਦੇਖਣ ਦੇ ਆਪਣਾ ਬਿਰਧ ਸੰਭਾਲੇ ਆਪਣਾ ਬਿਰਧ ਸੰਭਾਲੇ ਹੱਥ ਦੇ ਰੱਖੇ ਆਪਣੇ ਕੋ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ ਸਾਸ ਸਾਸ ਪ੍ਰਤਪਾਲੇ ਹਰ ਗਜ ਕੇ ਔਖੀ ਕਣੀ ਨ ਦੇਖਣ ਦੇ ਆਪਣਾ ਬਿਰਧ ਸੰਭਾਲੇ ਆਪਣਾ ਬਿਰਧ ਸੰਭਾਲੇ ਵਾਹਿਗੁਰੂ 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 ਅੱਜ ਕੇ ਪਿਆਰਿਓ ਵਾਹਿਗੁਰੂ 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 ਅਜੇ ਕਈ ਨਹੀਂ ਬੋਲ ਰਹੇ ਖਾਲਸਾ ਜੀ ਗੱਜ ਕੇ ਬੋਲੋ ਗੱਜ ਕੇ ਵਾਹਿਗੁਰੂ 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 ਜੋ ਮਗਰ ਤੱਕ ਬੈਠੇ ਹੋ ਸਾਰੇ ਬੋਲਿਆ ਕਰੋ ਭਾਈ ਵਾਹਿਗੁਰੂ ਵਾਹਿ ਸਭ ਦੀ ਆਵਾਜ਼ ਆਵੇ ਉੱਚੀ ਉੱਚੀ ਸਿਮਰਨ ਕਰੋ ਬੋਲੋ ਗੱਜ ਕੇ ਵਾਹਿਗੁਰੂ ਵਾਹਿਗੁਰੂ ਕਬੀਰ ਕੇਸੋਂ ਕੇਸੋਂ ਕੁਕੀਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਕੋ ਸਾਰੇ ਵਾਹਿਗੁਰੂ ਵਾਹਿਗੁਰੂ ਪਤਾ ਨਹੀਂ ਕਿਹਦੀ ਆਵਾਜ਼ ਤੇ ਉਹਨੇ ਰੀਝ ਲੈਣਾ ਹੈ ਵਾਹਿਗੁਰੂ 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 ਪਤਾ ਨਹੀਂ ਕਿਹਦੇ ਕਰਕੇ ਸਾਡੇ ਸਾਰਿਆਂ ਤੇ ਕਿਰਪਾ ਵਰਤਣੀ ਵਾਹਿਗੁਰੂ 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 ਕੁੱਕਣਾ ਨਾ ਛੱਡੋ ਵਾਹਿਗੁਰੂ ਵਾਹਿ ਕਦੀ ਤੇ ਸੁਣੇਗਾ ਵਾਹਿਗੁਰੂ ਵਾਹਿ ਕੁੱਕਣਾ ਨਾ ਛੱਡ ਵਾਹਿਗੁਰੂ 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 ਕਦੀ ਤੇ ਮੰਨੇਗਾ ਵਾਹਿਗੁਰੂ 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 ਔਖੀ ਘੜੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੇ ਆਪਣਾ ਬਿਰਦ ਸੰਭਾਲੇ ਔਖੀ ਕੜੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੇ ਆਪਣਾ ਬਿਰਦ ਸੰਭਾਲੇ ਇੱਕ ਵਾਰੀ ਪਿਆਰ ਨਾਲ ਸਾਰੇ ਬੋਲੋ ਵਾਹਿਗੁਰੂ ਵਾਹਿਗੁਰੂ ਪੰਚਮ ਪਾਤਸ਼ਾਹ ਮੇਰੇ ਹਜ਼ੂਰ ਬੈਠੇ ਆ ਗਜਨੀ ਸ਼ਹਿਰ ਤੋਂ ਆਇਆ ਭਾਈ ਤਿਲੋਕਾ ਗੱਲ ਬੜੀ ਪਿਆਰ ਵਾਲੀ ਜੀ ਜਦੋਂ ਆਇਆ ਸਤਿਗੁਰਾਂ ਦੇ ਕੀਤੇ ਦਰਸ਼ਨ ਇਹ ਗਜਨੀ ਸ਼ਹਿਰ ਦੇ ਵਿੱਚ ਇੱਕ ਮੁਗਲ ਪਠਾਨ ਹੈ ਮੁਸਲਮਾਨ ਪਠਾਨ ਹੈ ਉਹਦੀ ਨੌਕਰੀ ਕਰਦਾ ਹੈ ਤੇ ਨੌਕਰੀ ਕੀ ਹੈ ਅੰਗ ਰੱਖਿਅਕ ਦੀ ਜਿਵੇਂ ਬੋਡੀਗਾਰਡ ਹੁੰਦੇ ਨਾ ਜਿੱਥੇ ਵੀ ਉਸ ਮੁਸਲਮਾਨ ਪਠਾਨ ਨੇ ਜਾਣਾ ਇਹਨੇ ਸ਼ਸਤਰ ਪਾ ਕੇ ਹਥਿਆਰ ਪਾ ਕੇ ਉਹਦੇ ਨਾਲ ਹੀ ਜਾਣਾ ਉਹਦੀ ਰਖਵਾਲੀ ਵਾਸਤੇ ਤੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਮੁਤਾਬਕ ਇਹਦੀ ਰੋਜ਼ਾਨਾ ਦੀ ਤਨਖਾਹ 50 ਰੁਪਏ ਸੀ ਕਹਦੇ ਵਾਹਿਗੁਰੂ ਉਦੋਂ ਦੇ 50 ਹੁਣ ਦੇ ਹਜ਼ਾਰਾਂ ਲੱਖਾਂ ਹੀ ਨਾ ਲਓ ਹਾਂਜੀ ਰੋਜ਼ ਦੀ 50 ਰੁਪਏ ਤਨਖਾਹ ਲੈਣ ਵਾਲਾ ਇਹ ਗਜਨੀ ਸ਼ਹਿਰ ਤੋਂ ਆਇਆ ਭਾਈ ਤਿਲੋਕਾ ਧੰਨ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੇ ਆ ਕੇ ਕੀਤੇ ਦਰਸ਼ਨ ਤੇ ਜਦੋਂ ਕੀਤੇ ਦਰਸ਼ਨ ਮਹਾਰਾਜ ਜੀ ਦੇ ਚਰਨਾਂ ਤੇ ਕੀਤੀ ਨਮਸਕਾਰ ਦਰਸ਼ਨ ਦੇਖ ਕੇ ਅੰਦਰ ਠੰਡ ਪੈ ਰਹੀ ਦਰਸ਼ਨ ਕਰਕੇ ਹਜ਼ੂਰ ਦੇ ਅੰਦਰ ਠੰਡ ਪੈ ਰਹੀ ਠੰਡ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨ ਤੋਂ ਬਾਅਦ ਇੱਕ ਬੇਨਤੀ ਕਰਦਾ ਕਹਿੰਦਾ ਹੇ ਗਰੀਬ ਨਿਵਾਜ ਪਾਤਸ਼ਾਹ ਮੈਨੂੰ ਕੋਈ ਇਹੋ ਜਿਹਾ ਉਪਦੇਸ਼ ਦਿਓ ਕਿ ਮੇਰੇ ਸਾਰੇ ਕਲੇਸ਼ ਦੂਰ ਹੋ ਜਾਣ ਕਹਦੇ ਵਾਹਿਗੁਰੂ ਅਸੀਂ ਵੀ ਕਹਿੰਦੇ ਹਾਂ ਨਾ ਸਾਡੇ ਸਾਰੇ ਕਲੇਸ਼ ਮੁੱਕ ਜਾਣ ਅੰਦਰਲੇ ਕਲੇਸ਼ ਵੀ ਤੇ ਬਾਹਰਲੇ ਕਲੇਸ਼ ਵੀ ਸਾਰੇ ਮੁੱਕ ਜਾਣ ਨਾ ਅੰਦਰਲੇ ਕਲੇਸ਼ ਨੇ ਵਿਕਾਰਾਂ ਨੇ ਪਾਏ ਹੋਏ ਤੇ ਬਾਹਰਲੇ ਕਲੇਸ਼ ਵੀ ਸਾਨੂੰ ਕੋਈ ਘੱਟ ਨਹੀਂ ਕਈ ਵਾਰੀ ਘਰ ਦਾ ਜੀ ਇਹੋ ਜਿਹਾ ਹੁੰਦਾ ਜਿਹੜਾ ਹਰ ਕੰਮ ਦੇ ਵਿੱਚ ਰੁਕਾਵਟ ਪਾ ਕੇ ਰੱਖਦਾ ਕਹਿੰਦੇ ਵਾਹਿਗੁਰੂ ਕਈ ਵਾਰੀ ਪਿਆਰਿਓ ਗਰੀਬੀ ਕਲੇਸ਼ ਦਾ ਕਾਰਨ ਬਣ ਜਾਂਦੀ ਬੜੀ ਤਰ੍ਹਾਂ ਦੇ ਕਲੇਸ਼ ਨੇ ਕਹਿੰਦਾ ਮਹਾਰਾਜ ਮੈਨੂੰ ਕੋਈ ਇਹੋ ਜਿਹਾ ਉਪਦੇਸ਼ ਦਿਓ ਕਿ ਮੇਰੇ ਸਾਰੇ ਕਲੇਸ਼ ਦੂਰ ਹੋ ਜਾਣ ਤੇ ਮੇਰੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਨੇ ਇਹਨੂੰ ਗਾਹਕ ਸਮਝ ਕੇ ਨਾ ਗਾਹਕ ਕਿ ਅੰਦਰੋਂ ਕਹਿ ਰਿਹਾ ਚੀਜ਼ ਦਾ ਕੋਈ ਅਧਿਕਾਰ ਹੀ ਹੋਵੇ ਤਾਂ ਹੀ ਸੌਦਾ ਵੇਚਣ ਦਾ ਮਜ਼ਾ ਆਉਂਦਾ ਆਨੰਦ ਆਉਂਦਾ ਹੈ ਜੇ ਕੋਈ ਅਧਿਕਾਰ ਹੀ ਨਹੀਂ ਫਿਰ ਸੌਦਾ ਵੇਚਣ ਦਾ ਆਨੰਦ ਨਹੀਂ ਆਏਗਾ ਤੁਹਾਡੇ ਇਲਾਕੇ 'ਚ ਕੋਈ ਆਵੇ ਕੱਪੜੇ ਵਾਲਾ ਹੌਕਾ ਦੇਵੇ ਬਈ ਕੱਪੜਾ ਲੈ ਲਓ ਹੁਣ ਇੱਕ ਬੀਬੀ ਕੱਪੜੇ ਵਾਲੇ ਨੂੰ ਬੁਲਾ ਲਿਆ ਸਾਰੇ ਥਾਨ 20-25 ਥਾਨ 30 ਥਾਨ ਖਲਵਾ ਲਵੇ ਬਈ ਆਹ ਵੀ ਭਾਈ ਵਿਖਾ ਦੇ ਥਾਨ ਇਹ ਕੱਪੜਾ ਕਿਹੋ ਜਿਹਾ ਆਹ ਵੀ ਵਿਖਾ ਆਹ ਵੀ ਵਿਖਾ 20-25 ਮਿੰਟ ਲਾ ਦੇਵੇ ਭਾਈ ਦੇ ਤੇ ਉਸ ਤੋਂ ਬਾਅਦ ਭਾਈ ਕਵੇ ਭੈਣਾ ਤੂੰ ਸਾਰੇ ਥਾਨ ਖਲਵਾ ਤੇ ਲੈ ਲੈਣਾ ਕਿਹੜਾ ਤੇ ਅੱਗੋਂ ਕਵੇ ਜੀ ਲੈਣਾ ਤੇ ਮੈਂ ਕੋਈ ਨੀ ਮੈਂ ਤੇ ਵੇਖਣਾ ਹੀ ਸੀ ਕਹਦੇ ਵਾਹਿਗੁਰੂ ਉਹ ਕਦੀ ਵੀ ਬੰਦਾ ਦੁਬਾਰਾ ਉਸ ਘਰ ਦੀ ਆਵਾਜ਼ ਮਾਰਨ ਤੇ ਰੋਕੇਗਾ ਨਹੀਂ ਕਿਉਂ ਨੀ ਰੁਕੇਗਾ ਕਿਉਂਕਿ ਇਹਨਾਂ ਨੇ ਲੈਣਾ ਦੇਣਾ ਕੁਛ ਨਹੀਂ ਸਾਡਾ ਟਾਈਮ ਹੀ ਖਰਾਬ ਕਰਨਾ ਹੁੰਦਾ ਸੌਦਾ ਵੇਚਣ ਵਾਲੇ ਨੂੰ ਵੀ ਉੱਥੇ ਆਨੰਦ ਆਉਂਦਾ ਜਿੱਥੇ ਅਧਿਕਾਰੀ ਸਹੀ ਹੈ
ਅਧਿਕਾਰੀ ਨਹੀਂ ਸਹੀ ਬੈਠਾ ਸੌਦਾ ਦੇਣ ਵਾਲੇ ਨੂੰ ਵੀ ਆਨੰਦ ਨਹੀਂ ਆਏਗਾ। ਤੁਸੀਂ ਹੁਣ ਕਿੱਡੇ ਪਿਆਰ ਚ ਕਥਾ ਸੁਣ ਰਹੇ, ਕੀਰਤਨ ਸੁਣ ਰਹੇ, ਹੁਣ ਕੋਈ ਮੋਬਾਈਲ ਤੇ ਗੱਲਾਂ ਕਰੀ ਜਾਵੇ, ਕੋਈ ਆਪਣੇ ਆਪ ਇੱਕ ਦੂਜੇ ਨਾਲ ਗੱਲਾਂ ਕਰੀ ਜਾਵੇ, ਕੋਈ ਇੱਧਰ ਵੇਖੇ ਕੋਈ ਉੱਧਰ, ਮੇਰਾ ਮਨ ਵੀ ਨਹੀਂ ਜੁੜਨਾ ਕਦੇ ਵਾਹਿਗੁਰੂ ਹੈ ਵੀ ਇੱਥੇ ਤੇ ਗਾਹਕ ਹੀ ਨਹੀਂ ਬੈਠੇ। ਫਿਰ ਜਿੰਨੀ ਮਰਜ਼ੀ ਕਥਾ ਕੋਈ ਸੁਣਾਈ ਜਾਓ, ਜਿੰਨਾ ਮਰਜ਼ੀ ਕੀਰਤਨ ਕਰੀ ਚੱਲੋ, ਪਤਾ ਅਸਰ ਪੈਣਾ ਹੀ ਇਹਨਾਂ ਤੇ ਕੋਈ ਨਹੀਂ, ਕਿਉਂਕਿ ਇਹਨਾਂ ਦਾ ਧਿਆਨ ਹੀ ਨਹੀਂ ਇੱਧਰ, ਇਹ ਗਾਹਕ ਬਣ ਕੇ ਨਹੀਂ ਬੈਠੇ। ਤੁਸੀਂ ਗਾਹਕ ਬਣ ਕੇ ਬੈਠੇ ਹੋ ਤੇ ਕੀਰਤਨ ਕਰਨ ਵਾਲੇ ਦਾ ਵੀ ਫਿਰ ਮਨ ਜੁੜਦਾ, ਇਹ ਤੁਹਾਡੀ ਪੋਜ਼ਿਟਿਵ ਵਾਈਬ੍ਰੇਸ਼ਨ ਹੈ ਜਿਹੜੀ ਬੋਲ ਬੁਲਵਾਉਂਦੀ ਹੈ। ਕੋਈ ਕੀਰਤਨੀਆ ਕੋਈ ਵਕਤਾ ਕਵੇ ਮੈਂ ਬੋਲ ਕੇ ਆਇਆ, ਬਿਲਕੁਲ ਭੁੱਲੇ, ਉਹ ਨਹੀਂ ਬੋਲ ਕੇ ਆਇਆ, ਸੰਗਤ ਦੀ ਪੋਜ਼ਿਟਿਵ ਵਾਈਬ੍ਰੇਸ਼ਨ ਉਹਦੇ ਕੋਲ ਬੋਲ ਬੁਲਵਾਉਂਦੀ ਹੈ। ਜਦੋਂ ਅੱਗੇ ਖਰੀਦਾਰ ਸਹੀ ਬੈਠਾ, ਸੌਦਾ ਵੇਚਣ ਵਾਲਾ ਕਹਿੰਦਾ ਚੱਲ ਇਹ ਵੀ ਛਾਣ ਖੋਲ ਕੇ ਵਿਖਾ ਦੇ ਆ, ਕੋਈ ਨਾ ਕੋਈ ਤਾਂ ਖਰੀਦ ਹੀ ਲੈਣਗੇ ਨਾ, ਚਲੋ 10 ਚੋਂ 10 ਨਹੀਂ ਖਰੀਦਣਗੇ, 2 ਖਰੀਦਣਗੇ, 2 ਨਹੀਂ ਖਰੀਦਣਗੇ, 1 ਹੀ ਖਰੀਦ ਕੇ ਜਾਣਗੇ, ਕਹਦੇ ਵਾਹਿਗੁਰੂ ਵਾਹਿਗੁਰੂ। ਵੇਖ ਲਓ ਢਿੱਲਾ ਨਾ ਬੋਲੋ, ਗੱਜ ਕੇ ਬੋਲੋ ਵਾਹਿਗੁਰੂ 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 ਵਾਹਿਗੁਰੂ। ਹੁਣ ਮਹਾਰਾਜ ਜੀ ਨੇ ਗਾਹਕ ਸਮਝ ਕੇ ਜਦੋਂ ਭਾਈ ਤਿਲੋਕੇ ਨੇ ਇੰਨੀ ਗੱਲ ਕਹੀ, ਮਹਾਰਾਜ ਮੈਨੂੰ ਕੋਈ ਉਪਦੇਸ਼ ਦਿਓ ਜਿਸ ਉਪਦੇਸ਼ ਨਾਲ ਮੇਰੇ ਸਾਰੇ ਕਲੇਸ਼ ਦੂਰ ਹੋ ਜਾਣ। ਤੇ ਮਹਾਰਾਜ ਜੀ ਨੇ 4 ਬਚਨ ਕੀਤੇ ਨੇ, ਇਹਨੂੰ 4 ਬਚਨ, ਮੈਂ ਕਿਸੇ ਬਚਨ ਦੀ ਡਿਟੇਲ ਚ ਨਹੀਂ ਜਾਵਾਂਗਾ, ਡਿਟੇਲ ਆਪੇ ਸਮਝ ਲੈਣ, ਕਿਉਂਕਿ ਸਮਾਂ ਆਪਣੇ ਕੋਲ ਪੂਰਾ ਸੂਰਾ ਹੀ ਹੈ। ਸੁਣਿਓ 4 ਬਚਨ। ਪਹਿਲਾ ਬਚਨ ਕਹਿੰਦੇ, ਉੱਠਦਿਆਂ ਬਹਿੰਦਿਆਂ ਆਉਂਦਿਆਂ ਜਾਂਦਿਆਂ ਭਾਈ ਤਿਲੋਕਿਆ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਰਹਿਣਾ ਹੈ, ਕਹਦੇ ਵਾਹਿਗੁਰੂ। ਯਤਨ ਕਰਿਆ ਕਰੋ ਤੁਸੀਂ ਵੀ, ਹੱਟੀ ਦੇ ਬੈਠੇ ਹੋ ਨਾ, ਅੰਦਰ ਚੱਲੇ, ਸਿਮਰਨ ਚੱਲੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਰਹੇ, ਜਿਵੇਂ ਬਾਬਾ ਤਰਸੇਨ ਜੀ ਤੁਰਦੇ ਸੀ ਨਾ, ਇੱਕ ਪੈਰ ਚੁੱਕਦੇ ਸੀ ਵਾਹੇ, ਦੂਜਾ ਪੈਰ ਚੁੱਕਣਾ ਤੇ ਗੁਰੂ, ਇਦਾਂ ਕਦਮਾਂ ਦੇ ਨਾਲ ਵੀ ਸਿਮਰਨ ਤੋਰਨਾ, ਕਹਦੇ ਵਾਹਿਗੁਰੂ। ਯਤਨ ਕਰਿਆ ਕਰੋ, ਯਤਨ, ਅਸੀਂ ਯਤਨ ਕਰਨਾ, ਅੱਗੋਂ ਕਿਰਪਾ ਤੇ ਉਹਨੇ ਵਰਤਾਉਣੀ ਹੈ ਨਾ। ਤੂੰ ਆਲਸੀ ਬਣ ਕੇ ਬੈਠਾ ਰਹੇ, ਗੁਰੂ ਕਿਰਪਾ ਕਰੇ, ਕਦੇ ਨਹੀਂ ਹੋਣੀ ਕਿਰਪਾ, ਆਲਸੀਆਂ ਤੇ ਉਹ ਕਿਰਪਾ ਨਹੀਂ ਕਰਦਾ, ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਆਪ ਕਰਦੇ ਨੇ। ਹਾਂਜੀ, ਤੂੰ ਉਦਮ ਤੇ ਕਰ, ਤੂੰ ਕਵੇਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਰਾਤੀ 2-2 ਵਜੇ ਸੌਣਾ ਕਿੱਥੋਂ ਉੱਠੇਗਾ, 1-1 ਵਜੇ ਤੱਕ ਟੀਵੀ ਨਹੀਂ ਬੰਦ ਹੋਣਾ, ਕਿੱਥੋਂ ਉੱਠੇਗਾ। ਹਾਂ, ਉਦਮ ਕਰ ਲੈ, ਟੀਵੀ ਜੇ ਕੋਈ ਦੂਜਾ ਪ੍ਰੋਗਰਾਮ ਆ ਰਿਹਾ ਉਹਦੇ ਤੋਂ ਸੰਕੋਚ ਕਰ, ਹੈਂਜੀ 10-1 ਵਜੇ ਦੇ ਕਰੀਬ ਸੌਣ ਦੀ ਕੋਸ਼ਿਸ਼ ਕਰ, ਤੇ ਫਿਰ ਅਰਦਾਸ ਕਰਕੇ ਸੌਂ, ਦੱਤਿਆ ਮੈਨੂੰ 4 ਵਜੇ ਉਠਾਉਂਦੀ, ਆਪੇ ਜਾ ਖੁੱਲੂਗੀ ਤੇਰੀ, ਕਹਦੇ ਵਾਹਿਗੁਰੂ। ਤੇ ਜਦੋਂ ਮੰਨ ਲਓ ਇਹੋ ਜਿਹੇ ਕੋਈ ਕੀਰਤਨ ਦਰਬਾਰ ਆਉਣ, ਮੰਨ ਲਓ ਲੇਟ ਘਰ ਪਹੁੰਚਣਾ, ਤੇ ਯਤਨ ਕਰਿਓ, ਨਿਤਨੇਮ ਕਰਕੇ ਪਿਆ ਕਰੋ, ਇਸ਼ਨਾਨ ਕਰ ਲਿਆ, ਨੇਮ ਕਰਕੇ ਫਿਰ ਸੌਂਗੇ 4-5 ਘੰਟੇ, 6 ਘੰਟੇ, ਜਿੰਨੇ ਘੰਟੇ ਸੌਣਾ, ਨੇਮ ਵੀ ਹੋ ਗਿਆ ਤੇ ਕੀਰਤਨ ਦਰਬਾਰ ਦੀ ਰੌਣਕ ਵੀ ਵਧੀ ਰਹੀ। ਤੇ ਜੇ ਆਮ ਦਿਨ ਦੇ ਯਤਨ ਕਰੋ, ਸਮੇਂ ਸਿਰ ਸੌਵੋ, ਸਮੇਂ ਸਿਰ ਗੁਰੂ ਕੋਲੋਂ ਜਦੋਂ ਕਹਿੰਦੇ ਨਾ ਅੰਮ੍ਰਿਤ ਵੇੜਾ ਦਾਤਿਆ ਦੇ, ਨਾਲ ਇਹ ਕਿਹਾ ਕਰੋ ਦਾਤਿਆ ਪਹਿਲੇ ਸੌਣ ਦਾ ਸਹੀ ਸਮਾਂ ਸਾਡਾ ਬਣ ਜੇ, ਫਿਰ ਉੱਠਿਆ ਜਾਏਗਾ ਸਹੀ ਟਾਈਮ ਤੇ। ਸੌਣ ਦਾ ਹੀ ਸਮਾਂ ਸਹੀ ਨਹੀਂ ਬਣਿਆ, 1-2 ਵਜੇ ਟੀਵੀ ਨਹੀਂ ਬੰਦ ਹੋਣੇ, ਫਿਰ ਕਿੱਥੋਂ ਉੱਠਿਆ ਜਾਣਾ ਤੇਰੇ ਕੋਲ। ਯਤਨ ਕਰੀਏ ਸੌਣਾ ਸਮੇਂ ਤੇ, ਉੱਠਣਾ ਵੀ ਟਾਈਮ ਤੇ, ਸਮੇਂ ਤੇ ਉੱਠਣਾ। ਮਹਾਰਾਜ ਜੀ ਨੇ ਬਚਨ ਕੀਤਾ, ਕਹਿੰਦੇ ਉੱਠਦਿਆਂ ਬਹਿੰਦਿਆਂ ਆਉਂਦਿਆਂ ਜਾਂਦਿਆਂ ਯਤਨ ਕਰਨਾ, ਭਾਈ ਤਿਲੋਕਿਆ ਵਾਹਿਗੁਰੂ ਦਾ ਜਾਪ ਕਰਦੇ ਹੀ ਰਹਿਣਾ। ਕਰ ਲਓ, 1 ਮਿੰਟ ਮਾਰ ਲਓ, ਹਾਂ ਚੌਂਕੜੇ ਕਰ ਲਓ, ਤੁਸੀਂ ਵੀ ਕਿਰਪਾ ਕਰ ਦਿਓ, ਚੌਂਕੜੇ ਮਾਰੋ ਸਾਰੇ, ਲੱਕ ਕਰੋ ਸਿੱਧਾ, ਕਮਰ ਕਰੋ ਸਿੱਧੀ, ਬਿਲਕੁਲ ਬਿਲਕੁਲ ਕਮਰ ਸਿੱਧੀ ਕਰੋ, ਤੇ ਬੋਲੋ ਸਾਰੇ ਪਿਆਰ ਨਾਲ, ਵਾਹਿਗੁਰੂ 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 ਵਾਹਿਗੁਰੂ। ਸਾਰੇ ਬੋਲੋ ਸਾਰੇ, ਵਾਹਿਗੁਰੂ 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 ਵਾਹਿ। ਇਹ ਪਹਿਲਾ ਬਚਨ, ਉੱਠਦਿਆਂ ਬਹਿੰਦਿਆਂ ਆਉਂਦਿਆਂ ਜਾਂਦਿਆਂ ਭਾਈ ਤੇ ਲੋਕਿਆ ਵਾਹਿਗੁਰੂ ਦਾ ਜਾਪ ਕਰਦੇ ਰਹਿਣਾ। ਦੂਜਾ ਬਚਨ,
परमेश्वर दा पाणा मिठा करके मनना ते जिया ते दया करनी। कह दो वाहेगुरु, वाहेगुरु जिया ते दया करनी। हांजी ये मर्जी दा वचन है, परमेश्वर दा पाणा तुसी सुन ही लिया उहदा हुक्म। हांजी जे घर च कोई जन्म ले लिया ना किसे ने, ओ भी ओहदे पाणे च ही आया। खुशी मना रहे हां तूं नितनेम वधा के ओहदे पाणे च ही आ। हांजी हुक्म विच, हुक्म नूं मनना। जे कोई गया ओहदे पाणे च, ओहदे हुक्म च ही गया। परमेश्वर दा पाणा मिठा करके मनना ते जीआं ते दया करनी। तीसरा बचन, ये दोवें बचन इकट्ठे कीते महाराज जी ने। तीसरा बचन केंद्र कोई जीव हत्या नहीं करनी। कह दो वाहेगुरु, अठसठ तीरथ सगल पुन जी दया प्रमाण। जेडे मास खांदे ने ना सुनियो ध्यान नाल, महाराज जी दा बचन कोई मैं अपने कोलों नहीं कह रहा। महाराज कहिंदे कोई जीव हत्या नहीं करनी। ते चौथा बचन केंद्र यतन करना किसी का दिल नहीं दिखाउणा, किसी का दिल नहीं दिखाउणा। ये चार बचन कीते पंचम पातशाह ने भाई ते लोके नूं। ते श्री गुर प्रताप सूरज ग्रंथ च पंक्ति लिखी है, कहिंदे रहो अहिंसा कर सब पर दया। ए सुभा रखी, रहो अहिंसा कर सब पर दया। कहिंदे किस को नहीं दुखावो हिया। कहिंदे किसे दा दिल ना दिखावी। अहिंसावादी बनना, अहिंसावादी नहीं। कोई जीवां ते हत्या नहीं करनी, जीवां दी हत्या नहीं। है जी, महाराज जी ने चार बचन दिते। अपने शहर दे विच आया, कह दे वाहेगुरु, वाहेगुरु। यह संगत नूं बेनती, बह जाओ सारे। पंज प्यारे साहिबान आ रहे ने, जो अमृत संचार होया, बह के दर्शन करो, गुरु साहब की बेदबी ना करो, बह जाओ सारी संगत। यह बचन मनो सारे, कृपा करके बह जाओ। पंज प्यारे साहिबान जो अज अमृत संचार होया, महाराज जी की कृपा नाल संगत समेत जो गुरु की हजूरी च आ रहे ने, आओ पंज प्यारियां नूं प्यार च जीआं कह लिए। सारे बचन मनो, सारे कृपा करके सजो। अज जिथे सतगुरां दे दर्शन, उथे पंजां प्यारियां दे दर्शन भी संगतां ने स्टेज ते करने ने। आओ बड़े प्यार दे नाल करियो जी कृपा, पंजां प्यारियां नूं जीआं कहिए सारे। कोई रसना मांझी ना रहे, सारे जीआं कहो प्यार नाल पंजां प्यारियां नूं। जीआं नूं, जीआं नूं, जी आया नो, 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 जी आया नो। कलगी तरते जाया नो, जी आया नो, तरते जाया नो, जी आया नो। हो कलगी तरते, कलगी तरते बाजा वाले ते जाया नो, जी आया नो, कलगी तरते जाया नो, जी आया नो, जी आया नो, आया नो, जी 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 आया नो। वाहेगुरु, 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 वाहेगुरु। ओ कलगी तरते जाया नो, जी आया नो, कलगी तरते जाया नो, जी आया नो, जी कलगी तरते जाया नो, जी आया नो, कलगी तरते जाया नो, जी आया नो। आज बड़ी खुशी है, ओदा ते मैं गुरमुखां नूं हरदेव सिंह जी नूं बेनती कीती सी। मैं क्या अज दे दीवान तों बाद कल नूं रखियो अमृत संचार।
ਝਾੜ ਹੋਰ ਤਗੜਾ ਨਿਕਲੇਗਾ। ਪਰ ਸਤਿਗੁਰਾਂ ਨੇ ਚਲੋ ਜਿਵੇਂ ਵਿਧ ਬਣਾਈ, ਜੋ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਜੋ ਹਰਦੇਵ ਸਿੰਘ ਜੀ ਨੇ ਹੁਣੇ ਦਾਸ ਨੂੰ ਦੱਸਿਆ ਕਿ ਤਕਰੀਬਨ 70 ਪ੍ਰਾਣੀ ਗੁਰਮੁਖਾਂ ਵੱਲੋਂ ਇਸ਼ਾਰਾ ਹੋਇਆ ਸੀ 52 ਦਾ, ਇਹਨਾਂ ਨੇ ਮੇਰੇ ਖਿਆਲ ਗਿਣਤੀ ਜੋ ਹਰਦੇਵ ਸਿੰਘ ਜੀ ਦੀ, ਜਿਵੇਂ ਚਲੋ ਗੁਰੂ ਵਿਧ ਬਣਾਵੇ, ਅਸੀਂ ਏਦਾਂ ਹੀ ਕਹਿ ਦਿੰਦੇ ਹਾਂ ਮਹਾਰਾਜ ਜੀ ਦੀ ਕਿਰਪਾ ਨਾਲ ਅੱਜ ਬੇਅੰਤ ਪ੍ਰਾਣੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਹਾਜ਼ੇ ਚੜੇ ਨੇ। ਕਹਿ ਦਿਓ ਵਾਹਿਗੁਰੂ। ਇੱਕ ਬੱਚਾ ਘਰ 'ਚ ਜੰਮ ਪਵੇ ਨਾ ਪੂਰਾ ਮਹੱਲਾ ਤੁਸੀਂ ਸਿਰ ਤੇ ਚੁੱਕਦੇ ਹੋ। ਤੇ ਅੱਜ ਇੰਨਿਆਂ ਨੇ ਜਨਮ ਲਿਆ ਕਲਗੀਆਂ ਵਾਲੇ ਦੇ ਘਰ ਵਿੱਚ, ਤੁਹਾਨੂੰ ਖੁਸ਼ੀ ਨਹੀਂ ਹੋਈ? ਹਾਂ, ਕਰ ਦਿਓ ਕਿਰਪਾ 2 ਮਿੰਟ ਜਕਾਰਿਆਂ ਦੀ ਗੂੰਜ ਦੇ ਵਿੱਚ। ਪੰਜਾਂ ਪਿਆਰਿਆਂ ਨੂੰ ਵੀ ਜੀ ਆਇਆ, ਤੇ ਜਿਹੜੀਆਂ ਸੰਗਤਾਂ ਅੰਮ੍ਰਿਤ ਛੱਕ ਕੇ ਆਈਆਂ ਉਹਨਾਂ ਨੂੰ ਜੀ ਆਇਆ ਕਹਿ ਲਓ। ਤੇ ਬੋਲੇ ਸੋਨਿਆਲ ਵੇਲੇ ਬਾਹਾਂ ਥੱਲੇ, ਸਤਿ ਸ੍ਰੀ ਅਕਾਲ ਵੇਲੇ ਉੱਤੇ ਕਰਕੇ ਗੱਜ ਕੇ ਹਾਜ਼ਰੀਆਂ ਲਾਇਓ ਸਾਰੇ ਪਿਆਰ ਨਾਲ। ਹੋ ਬੋਲੇ ਸੋਨਿਹਾਲ, ਸ੍ਰੀ ਅਕਾਲ, ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ। ਰਾਜ ਕਰੇਗਾ ਖਾਲਸਾ ਦੇਗ ਤੇ ਫਤਿਹ, ਉਹ ਦੇਗ ਤੇ ਫਤਿਹ, ਪੰਥ ਕੀ ਜੀਤ, ਪੰਥ ਕੀ ਜੀਤ, ਜੀ ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ। ਆ ਗਿਆ ਭਈ ਅਕਾਲ ਕੀ ਤਵੇ ਚਲਾਇਓ, ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ, ਗ੍ਰੰਥ ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ। ਜਿਹੜੇ ਪਿੱਛੇ ਬੈਠੇ ਲੱਗਦਾ ਤੁਹਾਨੂੰ ਖੁਸ਼ੀ ਨਹੀਂ ਹੋਈ? ਖੁਸ਼ੀ ਹੋਈ ਤੇ ਗੱਜ ਕੇ ਦੋਵੇਂ ਮਾਵਾਂ ਤਾਂ ਕਰੋ, ਪਿਆਰ ਨਾਲ ਕੀ ਹੋਇਆ ਤੁਹਾਨੂੰ, ਗੱਜ ਕੇ ਕਿਰਪਾ ਕਰੋ ਜੀ। ਹਾਂ ਬੋਲੇ ਸੋਨਿਹਾਲ, ਸ੍ਰੀ ਅਕਾਲ, ਬੋਲੇ ਸੋਨਿਹਾਲ, ਸਤਿ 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 ਸ੍ਰੀ ਅਕਾਲ, ਬੋਲੇ ਬਹੁਤ ਬਹੁਤ ਜੀ ਆਇਆਂ ਨੂੰ, ਪੰਜਾਂ ਪਿਆਰਿਆਂ ਨੂੰ ਵੀ, ਨਾਲ ਸਾਰੀਆਂ ਸੰਗਤਾਂ ਨੂੰ। ਮੈਂ ਮਹਾਂਪੁਰਖ ਜਿੰਨੇ ਸਟੇਜ ਤੇ ਬੈਠੇ ਨੇ, ਨਾਲ ਹਰਦੇਵ ਸਿੰਘ ਨੂੰ ਬੇਨਤੀ ਕਰਦਾ 5 ਪਿਆਰਿਆਂ ਦਾ ਸਨਮਾਨ ਕਿਰਪਾ ਕਰਕੇ ਉਹ ਕਰ ਦੇਣ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਇਹ ਸੇਵਾ ਨਿਭਾ ਰਹੇ ਨੇ। ਤੇ ਬੇਨਤੀ ਹੈ ਜਿੰਨੇ ਮਹਾਂਪੁਰਖ ਸਟੇਜ ਤੇ ਬੈਠੇ ਉਹ ਵੀ, ਨਾਲ ਇੱਥੋਂ ਦੇ ਸਾਰੇ ਪ੍ਰਬੰਧਕ ਰਲ ਮਿਲ ਕੇ 5 ਪਿਆਰਿਆਂ ਦਾ ਸਨਮਾਨ ਪਿਆਰ 'ਚ ਕਰ ਰਹੇ ਨੇ। ਸਾਰੀ ਸੰਗਤ ਜਕਾਰੇ ਦੀ ਗੂੰਜ ਦੇ ਵਿੱਚ, ਜੋ ਪ੍ਰਵਾਨਗੀ ਬਖਸ਼ਿਓ। ਬੋਲੇ ਸੋਨਿਹਾਲ, ਜਕਾਰਾ ਸੰਗਤ ਲਾਵੇ ਪਿਆਰ 'ਚ। ਫਿਰ ਤੋਂ 5 ਪਿਆਰਿਆਂ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ ਜਿਨ੍ਹਾਂ ਨੇ ਬੜੀ ਕਿਰਪਾ ਕੀਤੀ, ਜਿਹੜੀਆਂ ਸੰਗਤਾਂ ਨੇ ਅੱਜ ਅੰਮ੍ਰਿਤ ਛਕਿਆ, ਤੁਹਾਨੂੰ ਵਧਾਈਆਂ ਵੀ ਨੇ। ਤੇ ਬੇਨਤੀ ਏ, ਕੱਲ ਨੂੰ ਨਿਤਨੇਮ ਕਰਨਾ ਨਾ ਭੁੱਲਿਓ। ਕਹਿ ਦੇ ਵਾਹਿਗੁਰੂ, ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਗੁਰੂ ਕਿਰਪਾ ਕਰੇ, ਇੱਕ ਵਾਰੀ ਪੰਕਤੀ ਪੜ੍ਹ ਲਓ, ਫਿਰ ਅਸੀਂ ਉਸੇ ਮੰਡਲ 'ਚ ਆ ਜਾਣਾ ਜਿੱਥੇ ਸਾਡੀ ਕਥਾ ਚੱਲ ਰਹੀ ਹੈ। ਉੱਥੋਂ ਹੀ ਅਸੀਂ ਨਾਂ ਤੁਰਾਂਗੇ ਮਹਾਰਾਜ ਜੀ ਦੀ ਕਿਰਪਾ ਦੇ ਨਾਲ। 5 ਪਿਆਰੇ ਸਨਮਾਨ ਸੰਗਤ ਕੋਲੋਂ ਅੱਗੇ ਲੈ ਰਹੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜੋ ਸੇਵਾ ਨਿਭਾ ਰਹੇ ਸੀ। ਬਹੁਤ ਬਹੁਤ ਫਿਰ ਤੋਂ ਜੀ ਆਇਆਂ ਨੂੰ, ਜੀ ਆਇਆਂ ਨੂੰ ਸਾਰੇ ਗੁਰੂ ਕੇ ਲਾਲਾਂ ਨੂੰ ਬਹੁਤ ਬਹੁਤ ਰੋਮ ਰੋਮ ਰਾਈ ਧੰਨਵਾਦ। ਪੜਿਓ ਜੀ ਪਿਆਰ ਦੇ ਨਾਲ ਸਾਰੇ। ਔਖੀ ਕੜੀ ਨਾ ਦੇਖਣ ਦੇ ਆਪਣਾ ਬਿਰਧ ਸੰਭਾਲੇ, ਆਪਣਾ ਬਿਰਦ ਸੰਭਾਲੇ। ਪੜੋ ਜੀ। ਔਖੀ ਕਣੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ।
हाथ दे राखे अपने को, हाथ दे राखे अपने को, सांस सांस प्रद पाले, सांस सांस प्रद पाले, औखी कड़ी न देखण दे अपना बिरद संभाले, अपना बिरद संभाले। प्यारे हो एक बारी बोलो वाहेगुरु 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 वाहेगुरु। ਜਦੋਂ ਇਹਨੇ ਧੰਨ ਗੁਰੂ ਅਰਜਨ ਦੇ ਪਾਤਸ਼ਾਹ ਜੀ ਕੋਲੋਂ ਉਪਦੇਸ਼ ਪ੍ਰਾਪਤ ਕੀਤੇ, ਚਾਰ ਬਚਨ ਜੋ ਸਤਿਗੁਰਾਂ ਨੇ ਦਿੱਤੇ ਜੋ ਮੈਂ ਪਹਿਲੇ ਬੋਲੇ ਨੇ, ਮਹਾਰਾਜ ਜੀ ਦੇ ਬਚਨਾਂ ਨੂੰ ਸੁਣ ਕੇ ਆਪਣੇ ਸ਼ਹਿਰ ਵਿੱਚ ਆਇਆ ਤੇ ਯਤਨ ਕਰਦਾ ਸਤਿਗੁਰਾਂ ਦੇ ਹਰ ਬਚਨ ਨੂੰ ਕਮਾਉਣ ਦਾ। ਕਹਿੰਦੇ ਵਾਹਿਗੁਰੂ। ਹੁਣ ਧਿਆਨ ਇੱਧਰ ਕਰੋ ਸਾਰੇ, ਮੈਂ ਵਿੱਚੋਂ ਵਿੱਚ ਤੁਹਾਡੇ ਕੋਲੋਂ ਪੁੱਛਣਾ, ਜੇ ਧਿਆਨ ਇੱਧਰ ਰੱਖਿਓ। ਯਤਨ ਕਰਦਾ ਹਰ ਬਚਨ ਨੂੰ ਕਮਾਉਣ ਦਾ, ਤੇ ਇੱਕ ਦਿਨ ਜਿਹੜਾ ਇਹਦਾ ਮੁਗਲ ਪਠਾਣ ਹੈ ਜਿਹਦੀ ਇਹ ਨੌਕਰੀ ਕਰਦਾ, ਉਹ ਸ਼ਿਕਾਰ ਖੇਡਣ ਗਿਆ। ਨਾਲ ਇਹ ਵੀ ਹੈ, ਉਹ ਵੀ ਘੋੜੇ ਤੇ, ਇਹ ਵੀ ਘੋੜੇ ਤੇ, ਤੇ ਅਚਾਨਕ ਮੁਗਲ ਪਠਾਣ ਦੇ ਨਾ ਘੋੜੇ ਦੇ ਅੱਗੋਂ ਇੱਕ ਹਿਰਨੀ ਲੰਘੀ। ਸੁਣਿਓ, ਜਦੋਂ ਹਿਰਨੀ ਲੰਘੀ ਉਹਨੇ ਇਸ਼ਾਰਾ ਕੀਤਾ ਭਾਈ ਤਿਲੋਕੇ ਵੱਲ, ਤੇ ਭਾਈ ਤਿਲੋਕੇ ਨੇ ਆਪਣਾ ਘੋੜਾ ਉਹਦੇ ਪਿੱਛੇ ਦੌੜਾ ਲਿਆ। ਤੇ ਜਦੋਂ ਘੋੜਾ ਮਗਰ ਦੌੜਾਇਆ ਨਾ, ਤੇ ਪਿਆਰੇ ਉਹ ਖਿਰਨੀ ਦੇ ਕੋਲ ਪਹੁੰਚ ਕੇ ਏਡੀ ਜ਼ੋਰ ਦੇ ਨਾਲ ਤਲਵਾਰ ਦੇ ਨਾਲ ਉਹਦੇ ਉੱਤੇ ਵਾਰ ਕੀਤਾ ਕਿ ਖਿਰਨੀ ਦੇ ਦੋ ਟੋਟੇ ਹੋ ਗਏ। ਕਹਿੰਦੇ ਵਾਹਿਗੁਰੂ। ਸੁਣਨ ਵਾਲੀ ਗੱਲ ਜੇ, ਜਦੋਂ ਹਿਰਨੀ ਦੇ ਦੋ ਟੋਟੇ ਹੋਏ ਨਾ, ਤੇ ਅਚਾਨਕ ਕੀ ਵੇਖਦਾ, ਹਿਰਨੀ ਦੇ ਪੇਟ ਦੇ ਵਿੱਚੋਂ ਜਦੋਂ ਪੇਟ ਉਹਦਾ ਫਟਿਆ, ਦੋ ਬੱਚੇ ਡਿੱਗੇ ਨੇ, ਗਰਭਵਤੀ ਸੀ ਹਿਰਨੀ, ਹਿਰਨੀ ਵੀ ਮਰ ਗਈ, ਤੇ ਕੁਝ ਦੇਰ ਦੇ ਬਾਅਦ ਬੱਚੇ ਵੀ ਦੋਵੇਂ ਤੜਫ ਤੜਫ ਕੇ ਦੀਆਂ ਅੱਖਾਂ ਦੇ ਸਾਹਮਣੇ ਮਰ ਗਏ। ਜਦੋਂ ਬੱਚਿਆਂ ਨੂੰ ਮਰਦਿਆਂ ਇੱਦਾਂ ਹਿਰਨੀ ਨੂੰ ਮਰਦਿਆਂ ਵੇਖਿਆ, ਆਪਣੇ ਅੰਦਰ ਬੜੀਆਂ ਧਰਕਾਰਾਂ ਪਾਉਂਦਾ। ਉਹ ਤੈਨੂੰ ਤੇ ਗੁਰੂ ਅਰਜਨ ਦੇ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ ਜੀਵਾਂ ਦੇ ਉੱਤੇ ਦਇਆ ਕਰਨੀ, ਕੋਈ ਜੀਵ ਹੱਤਿਆ ਨਹੀਂ ਕਰਨੀ, ਤੂੰ ਗੁਰੂ ਦਾ ਬਚਨ ਮੰਨ ਨਹੀਂ ਸਕਿਆ, ਹੈਂਜੀ ਸੁਣਿਓ। ਤੇ ਆਪਣੇ ਆਪ ਨੂੰ ਜਿਵੇਂ ਬੰਦਾ ਲਾਹਨਤਾਂ ਪਾਉਂਦਾ ਨਾ, ਆਪਣੇ ਆਪ ਨੂੰ ਕੋਸਦਾ, ਉਦਾਂ ਇਹਨੇ ਕਰਨਾ ਸ਼ੁਰੂ ਕਰਤਾ। ਤੇ ਇੱਕ ਅਖੀਰ ਤੇ ਫੈਸਲਾ ਕੀ ਲਿਆ, ਕਹਿੰਦਾ ਜੇ ਤਲਵਾਰ ਪਾਵਾਂਗੇ ਨਾ ਲੋਹੇ ਦੀ, ਬਦੋ ਬਦੀ ਜ਼ੁਲਮ ਹੋ ਹੀ ਜਾਣਾ। ਤੇ ਕਹਿੰਦਾ ਅੱਜ ਤੋਂ ਕੰਮ ਕੀ ਕਰਨਾ, ਲੋਹੇ ਦੀ ਤਲਵਾਰ ਪਾਉਣੀ ਛੱਡਣੀ ਹੈ, ਤੇ ਮੈਂ ਕਾਠ ਦੀ ਲੱਕੜ ਦੀ ਤਲਵਾਰ ਪਾਉਣੀ ਸ਼ੁਰੂ ਕਰ ਦੇਣੀ। ਕਹਿੰਦੇ ਵਾਹਿਗੁਰੂ। ਫਿਰ ਗੱਜ ਕੇ ਬੋਲੋ, ਫਿਰ ਗੱਜ ਕੇ ਬੋਲੋ ਸਾਰੇ। ਦੇਖ ਤੇ ਲੋਕੇ ਕਰੁਣਾ ਠਾਨੀ, ਧਿਕ ਧਿਕ ਆਪਣੇ ਕਰਮ ਬਖਾਨੀ। ਹੈਂਜੀ, ਅੰਦਰ ਤਰਸ ਆ ਗਿਆ ਜਦੋਂ ਦੋਵੇਂ ਬੱਚਿਆਂ ਨੂੰ ਮਰਦਿਆਂ ਵੇਖਿਆ, ਤੇ ਆਪਣੇ ਆਪ ਨੂੰ ਧਰਕਾਰਾਂ ਪਾਉਂਦਾ, ਕਹਿੰਦਾ ਐਸੋ ਪਾਪ ਅਚਾਨਕ ਲਏ, ਅਚਾਨਕ ਮੇਰੇ ਕੋਲੋਂ ਇਹ ਪਾਪ ਹੋ ਗਿਆ। ਇੱਕ ਕੇ ਹੱਥੇ ਤੀਨ ਮਰ ਗਏ, ਇੱਕ ਹਿਰਨੀ ਦਾ ਸ਼ਿਕਾਰ ਕੀਤਾ ਤਿੰਨ ਮਰ ਗਏ ਨੇ, ਨਾਲ ਹਿਰਨੀ ਵੀ, ਦੋ ਬੱਚੇ ਵੀ ਮਰ ਗਏ। ਤੇ ਆਪਣੇ ਮਨ ਚ ਸੋਚਦਾ, ਕਹਿੰਦਾ ਅੱਜ ਤੋਂ ਬਾਅਦ ਮੈਂ ਇਹ ਲੋਹੇ ਦੀ ਤਲਵਾਰ ਨਹੀਂ ਪਾਉਣੀ, ਕਾਠ ਦੀ ਤਲਵਾਰ ਪਾਉਣੀ, ਕਾਠ ਦੀ। ਹੁਣ ਸੁਣਨ ਵਾਲੀ ਗੱਲ ਜੇ, ਤੇ ਪਿਆਰੇ ਉਹ ਚਿੱਤ ਵਿਚਾਰ ਤਲਵਾਰ ਹਟਾਈ, ਤੇਗ ਕਾਠ ਕੀ ਕਰ ਗਰ ਪਾਈ। ਕਹਿੰਦੇ ਉਹ ਤਲਵਾਰ ਆਪਣੇ ਅੰਦਰ ਵਿਚਾਰ ਕਰਕੇ ਹਟਾਤੀ, ਤੇਗ ਕਾਠ ਕੀ ਕਰ ਗਰ ਪਾਈ, ਕਾਠ ਦੀ ਤਲਵਾਰ ਬਣਾ ਕੇ ਆਪਣੇ ਗਲੇ ਚ ਪਾਲੀ। ਕਹਿੰਦੇ ਵਾਹਿਗੁਰੂ ਵਾਹਿਗੁਰੂ। ਤੇ ਹੁਣ ਜਦੋਂ ਕਾਠ ਦੀ ਤਲਵਾਰ ਪਾਈ ਨਾ, ਪਾਈ ਤੇ ਇਹਨੇ ਇਸ ਵਾਸਤੇ ਕਿ ਮਹਾਰਾਜ ਜੀ ਦਾ ਬਚਨ ਕਮਾਇਆ ਜਾਵੇ, ਜੀਵਾਂ ਦੇ ਉੱਤੇ ਕੋਈ ਮੇਰੇ ਕੋਲੋਂ ਜੀਵ ਹੱਤਿਆ ਵੀ ਨਾ ਹੋਵੇ, ਜੀਵਾਂ ਦੇ ਉੱਤੇ ਦਇਆ ਹੀ ਹੋਵੇ। ਪਰ ਕੁਝ ਇਹਦੇ ਨਾਲ ਈਰਖਾ ਕਰਨ ਵਾਲੇ ਜਿਹੜੇ ਬੰਦੇ ਸੀ ਨਾ, ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਤਿਲੋਕੇ ਨੇ ਇੱਦਾਂ ਲੋਹੇ ਦੀ ਤਲਵਾਰ ਛੱਡ ਕੇ ਕਾਠ ਦੀ ਪਾਲੀ, ਤੇ ਉਹਨਾਂ ਨੇ ਮੁਗਲ ਪਠਾਣ ਦੇ ਜਾ ਕੇ ਨਾ ਕੰਨ ਭਰਨੇ ਸ਼ੁਰੂ ਕਰਤੇ। ਕਹਿੰਦੇ ਵਾਹਿਗੁਰੂ। ਵੇਖੋ ਉਦੋਂ ਦੀ ਇਹ ਰੁਟੀਨ ਚੱਲਦੀ ਆ ਰਹੀ ਹੈ, ਉਦੋਂ ਵੀ ਕੰਨ ਭਰਨ ਵਾਲੇ ਤੇ ਅੱਜ ਵੀ ਬੜੇ ਨੇ। ਕਹਿੰਦੇ ਵਾਹਿਗੁਰੂ। ਅਸਲੀਅਤ ਗੱਲ ਜੇ ਸੁਣਿਓ ਧਿਆਨ ਨਾਲ, ਜਿਹੜੇ ਸ਼ਿਕਾਇਤਾਂ ਕਰਨ ਵਾਲੇ ਨੇ, ਨਿੰਦਿਆ ਕਰਨ ਵਾਲੇ ਨੇ, ਉਹਨਾਂ ਦੇ ਹਿੱਸੇ ਨਿੰਦਿਆ ਹੀ ਆਉਂਦੀ ਹੈ।
ਉਹਨਾਂ ਦੇ ਹਿੱਸੇ ਸ਼ਿਕਾਇਤਾਂ ਹੀ ਆਉਂਦੀਆਂ ਨੇ, ਉਹਨਾਂ ਦਾ ਭਲਾ ਨਹੀਂ ਹੁੰਦਾ ਕਦੀ। ਤੇ ਜਿਹੜੇ ਕਿਸੇ ਦੇ ਔਗਣ ਵੱਲ ਵੇਖ ਕੇ ਵੀ ਉਹਦੇ ਪੜਦਿਆਂ ਨੂੰ ਢੱਕਣ ਦਾ ਯਤਨ ਕਰਨ, ਕਲਗੀਆਂ ਵਾਲਾ ਉਹਨਾਂ ਦੇ ਪੜਦੇ ਢੱਕ ਲੈਂਦਾ ਜੀ। ਕਹਦੇ ਵਾਹਿਗੁਰੂ ਵਾਹਿਗੁਰੂ। ਸੱਚੀ ਗੱਲ ਏ, ਜੇ ਕਿਸੇ ਦਾ ਕੋਈ ਔਗਣ ਪਤਾ ਲੱਗ ਗਿਆ ਨਾ, ਥਾਂ ਥਾਂ ਤੇ ਭੰਡੀ ਪ੍ਰਚਾਰ ਨਾ ਕਰ, ਯਤਨ ਕਰ ਉਹਦੇ ਪਰਦੇ ਢੱਕ ਲੈ। ਹਾਂ, ਜੇ ਬਹੁਤ ਭਲਾ ਉਹਦਾ ਚਾਹੁੰਦਾ, ਜਿਹਦੇ ਜਿਹਦੇ ਬਚਨ ਨੂੰ ਮੰਨਦਾ ਹੈ ਨਾ, ਉਹਨੂੰ ਜਾ ਕੇ ਨਿਮਰਤਾ ਨਾਲ ਪ੍ਰੇਮ ਚ ਇਕੱਲਿਆਂ ਬੇਨਤੀ ਕਰਦੇ, ਜੀ ਏਦਾਂ ਫਲਾਣਾ ਬੰਦਾ ਤੁਹਾਡੇ ਨਾਲ ਪ੍ਰੇਮ ਬੜਾ, ਅਸੀਂ ਸਮਝਾਇਆ ਨਹੀਂ ਸਮਝਦਾ, ਤੁਸੀਂ ਸਮਝਾ ਲਓ, ਇਹ ਔਗਣ ਉਹ ਆਪਣੇ ਅੰਦਰੋਂ ਕੱਢ ਲਵੇ। ਜੇ ਉਹਦੇ ਸਮਝਾਉਣ ਤੇ ਵੀ ਨਾ ਸਮਝੇ, ਤੂੰ ਨਿੰਦਿਆ ਦਾ ਥਾਂ ਥਾਂ ਤੇ ਵਿਸ਼ਾ ਨਾ ਬਣਾ, ਤੂੰ ਇੱਕ ਪਾੜ ਜਪਜੀ ਸਾਹਿਬ ਜਾਂ ਇੱਕ ਚੌਪਈ ਸਾਹਿਬ ਦਾ ਪਾਠ ਵੱਧ ਕਰਕੇ ਅਰਦਾਸ ਕਰ ਦੱਤਿਆ, ਉਹਦਾ ਭਲਾ ਕਰੀ, ਉਹਦੇ ਪੜਦੇ ਟੱਕੀ, ਉਹਦੇ ਪੜਦੇ ਟੱਕੀ, ਜਾਓ ਗੁਰੂ ਦੀ ਹਜ਼ੂਰੀ ਚ, ਕਹਿੰਦੇ ਉਹਦੀ ਕਿਰਪਾ ਨਾਲ। ਜਦੋਂ ਤੁਸੀਂ ਆਪਣਾ ਇਹੋ ਜਿਹਾ ਸੁਭਾਅ ਬਣਾ ਲਓਗੇ, ਤੁਹਾਨੂੰ ਆਪਣੀ ਅਰਦਾਸ ਕਰਨ ਦੀ ਲੋੜ ਹੀ ਨਹੀਂ ਪੈਣੀ, ਕਲਗੀਆਂ ਵਾਲੇ ਨੇ ਆਪੇ ਪੜਦੇ ਟੱਕ ਲੈਣੇ ਨੇ। ਕਹਦੇ ਵਾਹਿਗੁਰੂ, ਫਿਰ ਗੱਜ ਕੇ ਬੋਲੋ। ਉਹ ਚੁਗਲੀ ਕਰਨ ਵਾਲੇ ਬੰਦੇ ਨੇ ਨਾ ਮੁਗਲ ਪਠਾਨ ਨੂੰ ਚੁਗਲੀ ਕਰਤੀ, ਬਈ ਤੇਰਾ ਜਿਹੜਾ ਮੇਨ ਸਿਪਾਹੀ ਏ ਤਲੋਕਾ, ਜਿਹੜਾ ਤੇਰਾ ਰੱਖਿਆ ਕਰਨ ਵਾਲਾ, ਉਹਨੇ ਤੇ ਤਲਵਾਰ ਕਾਠ ਦੀ ਪਾਈ, ਲੱਕੜੀ ਦੀ ਪਾਈ, ਤੇਰੀ ਰੱਖਿਆ ਕੀ ਕਰੇਗਾ, ਕੀ ਸੂਰਬੀਰਤਾ ਦਿਖਾਏਗਾ, ਜਾਂ ਜਦੋਂ ਕੋਈ ਮੁਸ਼ਕਲ ਦਾ ਸਮਾਂ ਬਣ ਗਿਆ ਕਿਵੇਂ ਤੇਰੀ ਰੱਖੀ ਕਰੇਗਾ। ਉਹਨੂੰ ਯਕੀਨ ਨਾ ਆਇਆ, ਕਹਿੰਦਾ ਏਦਾਂ ਨਹੀਂ ਹੋ ਸਕਦਾ, ਤਲੋਕਾ ਸੱਚਾ ਸੁੱਚਾ ਬੰਦਾ। ਹੁਣ ਪੰਜ ਸੱਤ ਦਿਨ ਬੀਤੇ, ਉਹ ਨਿੰਦਿਆ ਕਰਨ ਵਾਲੇ ਨੇ ਫਿਰ ਜਾ ਕੇ ਕੰਨ ਭਰੇ ਤੇ ਕਹਿੰਦਾ ਬਈ ਇਉਂ ਕਰ, ਜਿੰਨੇ ਤੇਰੇ ਸਿਪਾਹੀ ਨੇ ਨਾ ਸਾਰਿਆਂ ਨੂੰ ਬੁਲਾ ਲੈ, ਸੁਣਿਓ, ਸਾਰਿਆਂ ਨੂੰ ਬੁਲਾ ਕੇ ਸਭ ਦੀਆਂ ਤਲਵਾਰਾਂ ਚੈੱਕ ਕਰ, ਭਾਈ ਤਲੋਕੇ ਦੀ ਵੀ ਚੈੱਕ ਕਰੀ, ਜੇ ਤੈਨੂੰ ਲੋਹੇ ਦੀ ਤਲਵਾਰ ਨਜ਼ਰ ਆ ਗਈ ਕਾਠ ਦੀ ਜਗ੍ਹਾ ਤੇ, ਮੈਨੂੰ ਜੋ ਮਰਜ਼ੀ ਸਜ਼ਾ ਦੇ ਦੇਵੀ, ਤੇ ਜੇ ਕਾਠ ਦੀ ਨਜ਼ਰ ਆਈ ਨਾ ਲੱਕੜੀ ਦੀ, ਫਿਰ ਭਾਈ ਤਲੋਕੇ ਨੂੰ ਉਸੇ ਵੇਲੇ ਨੌਕਰੀਓਂ ਕੱਢ ਦੇਣਾ। ਹੁਣ ਜਦੋਂ ਇੱਕ ਗੱਲ ਨੂੰ ਵਾਰ ਵਾਰ ਕੋਈ ਬੰਦਾ ਰਿਪੀਟ ਕਰੀ ਜਾਵੇ ਨਾ, ਜਿਹੜੇ ਕੱਚੇ ਬੰਦੇ ਨੇ ਨਾ, ਉਹ ਕਈ ਵਾਰੀ ਉਹਨੂੰ ਸੱਚ ਸਮਝ ਲੈਂਦੇ। ਕਹਦੇ ਵਾਹਿਗੁਰੂ ਜੀ, ਇੰਨੀ ਵਾਰੀ ਫਲਾਣਾ ਕਹਿ ਰਿਹਾ, ਹੋ ਸਕਦਾ ਹੋ ਹੀ ਗਿਆ ਹੋਵੇ, ਪਰ ਘੋਖ ਚ ਪੂਰੀ ਜਾਇਆ ਕਰੋ। ਜਿਹਦੇ ਬਾਰੇ ਕੋਈ ਗੱਲ ਪਤਾ ਲੱਗੇ ਨਾ, ਜੇ ਓਦਾਂ ਨੇ ਕੋਈ ਗੱਲ, ਤਾਂ ਸਿੱਧਾ ਉਹਦੇ ਘਰ ਚੱਲ ਜਾਓ, ਉਹਨੂੰ ਫੋਨ ਕਰ ਲਓ, ਉਹਨੂੰ ਜਾ ਕੇ ਸਿੱਧਾ ਪੁੱਛ ਲਓ, ਬਈ ਏਦਾਂ ਦੀ ਗੱਲ ਉੱਠ ਰਹੀ ਹੈ, ਦੱਸ ਸੱਚਾਈ ਹੈ ਕਿ ਐਵੇਂ ਝੂਠੀ ਗੱਲ ਹੈ। ਹਾਂਜੀ, ਬੋਲਦੇ ਵਾਹਿਗੁਰੂ, ਫਿਰ ਗੱਜ ਕੇ ਬੋਲੋ, ਵਾਹਿਗੁਰੂ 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 ਵਾਹਿਗੁਰੂ। ਸੁਣਿਓ, ਹੁਣ ਜਦੋਂ ਵਾਰ ਵਾਰ ਉਹਦੇ ਕੰਨ ਭਰੇ ਗਏ ਨਾ, ਤੇ ਨਾਲ ਇੰਨੀ ਗੱਲ ਕਹਿਤੀ, ਤੂੰ ਚੈੱਕ ਕਰ ਉਹਦੀ ਤਲਵਾਰ, ਜੇ ਮੇਰੀ ਗੱਲ ਸਹੀ ਨਾ ਹੋਈ ਤੇ ਮੈਨੂੰ ਜੋ ਮਰਜ਼ੀ ਸਜ਼ਾ ਦੇਵੀ, ਜੇ ਸਹੀ ਹੋਈ ਤੇ ਭਾਈ ਤੇ ਲੋਕਾਂ ਨੂੰ ਨੌਕਰੀਆਂ ਕੱਢਣਾ। ਪਠਾਨ ਦੇ ਉੱਤੇ ਵੀ ਅਸਰ ਹੋ ਗਿਆ, ਉਹਨੇ ਸਾਰੇ ਸਿਪਾਹੀ ਬੁਲਾ ਲਏ। ਹੁਣ ਗੱਲ ਸੁਣਨ ਵਾਲੀ, ਜੇ ਦੋ ਸਿਪਾਹੀ ਬੁਲਾਏ, ਸਭ ਦੀਆਂ ਤਲਵਾਰਾਂ ਚੈੱਕ ਹੋ ਰਹੀਆਂ, ਭਾਈ ਤਲੋਕੇ ਦੀ ਤਲਵਾਰ ਤੇ ਹੈ ਕਾਠ ਦੀ ਸੀ, ਹੈ ਤੇ ਲੱਕੜੀ ਦੀ ਸੀ, ਉਹਨੇ ਮਹਾਰਾਜ ਦਾ ਬਚਨ ਕਮਾਉਣ ਲਈ ਏਦਾਂ ਕੀਤਾ ਸੀ। ਹੁਣ ਜਦੋਂ ਸਭ ਦੀਆਂ ਤਲਵਾਰਾਂ ਚੈੱਕ ਹੋਣੀਆਂ ਸ਼ੁਰੂ ਹੋਈਆਂ ਨਾ, ਤੇ ਇਹਨੇ ਪਿਆਰੇ ਉਹ ਮਹਾਰਾਜ ਜੀ ਦੇ ਚਰਨਾਂ ਦਾ ਧਰ ਲਿਆ ਧਿਆਨ। ਕਹਦੇ ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਜੀ ਦੇ। ਧਿਆਨ ਧਰ ਕੇ ਨਾ ਸਿਮਰਨ ਕਰਨਾ ਸ਼ੁਰੂ ਕਰਤਾ, ਸਿਮਰਨ ਕਿ ਹੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਮੇਰੀ ਆ ਕੇ ਤੁਸੀਂ ਹੁਣ ਬੌੜੀ ਕਰੋ, ਆਪ ਵਰਤੋ। ਤੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀਆਂ ਪੰਕਤੀਆਂ ਮੈਂ ਉਹਨੂੰ ਆਧਾਰ ਬਣਾ ਕੇ ਇਹ ਬੋਲਣ ਲੱਗਾ, ਪੰਕਤੀ ਕੀਰਤਨ ਰੂਪ ਚ। ਸਾਰੇ ਬੋਲਿਓ, ਕਿਵੇਂ ਉਹ ਪੁਕਾਰਾਂ ਕਰਦਾ, ਹੋਏ ਹੋਏ ਹੋਏ, ਕਿਵੇਂ ਕਰਦਾ ਜੀ ਪੁਕਾਰ, ਪੜਿਓ ਸਾਰੇ ਪਿਆਰ ਨਾਲ। ਅਬ ਮੇਰੀ ਤੁਮ ਕਰੋ ਸਹਾਈ, ਗਰੀਬ ਨਵਾਜ ਹੁਣ ਮੇਰੀ ਸਹਾਇਤਾ ਤੁਸੀਂ ਕਰੋ, ਅਬ ਮੇਰੀ ਤੁਮ ਕਰੋ ਸਹਾਈ, ਬੜੀ ਆਸਾਨ ਪੰਕਤੀ ਤੇ ਸਾਰੇ ਬੋਲਿਓ। ਅਬ ਮੇਰੀ ਤੁਮ ਕਰੋ ਸਹਾਈ, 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 ਬੋਲੋ ਅਬ ਮੇਰੀ ਤੁਮ, ਢਿੱਲਾ ਨਾ ਬੋਲੋ ਜੀ, ਇੱਕ ਬੇਨਤੀ ਹੈ, ਲੰਗਰ ਪਾਣੀ ਛਕਿਆ ਜੇ ਕਿ ਨਹੀਂ, ਮੈਨੂੰ ਪਤਾ ਕਈਆਂ ਨੇ, ਬਹੁਤਿਆਂ ਨੇ ਨਹੀਂ ਛਕਿਆ ਹੋਇਆ, ਤੇ ਬਹੁਤੇ ਇਹੋ ਜਿਹੇ ਵੀ ਨੇ ਜਿਹੜੇ ਛੱਕ ਕੇ ਬੈਠੇ, ਅੱਧਾ ਅੱਧਾ ਕੰਮ ਲਾ ਲਓ, ਤੇ ਜਿਹੜੇ ਤੇ ਛੱਕ ਕੇ ਬੈਠੇ ਨੇ ਉਹ ਵੀ ਜ਼ੋਰ ਲਾਓ ਪੂਰਾ, ਤੇ ਜਿਹਨਾਂ ਨੇ ਨਹੀਂ ਛਕਿਆ
ਮਹਾਂਪੁਰਖਾਂ ਦੇ ਕੀਰਤਨ ਤੋਂ ਬਾਅਦ ਸਮਾਪਤੀ ਤੋਂ ਬਾਅਦ ਅੱਧਾ ਅੱਧਾ ਇੱਕ ਇੱਕ ਦੋ ਦੋ ਵੱਧ ਛਕ ਲਿਓ ਭਾਵੇਂ, ਪਰ ਹੁਣ ਜ਼ੋਰ ਲਾਓ, ਗੱਜ ਕੇ ਬੋਲੋ ਸਾਰੇ ਗੱਜ ਕੇ। ਅਬ ਮੇਰੀ ਤੁਮ ਕਰੋ ਸਹਾਈ, ਅਬ ਮੇਰੀ ਤੁਮ ਕਰੋ ਸਹਾਈ, ਅਬ ਮੇਰੀ ਤੁਮ ਕਰੋ ਸਹਾਈ। ਅਬ ਸਤਿਗੁਰ ਔਰ ਸਿਮਰਨ ਕਰੇ ਔਰ ਆਪਣੇ ਹਿਰਦੇ ਚ ਸਤਿਗੁਰੂ ਦਾ ਸਿਮਰਨ ਸ਼ੁਰੂ ਕਰਤਾ, ਜਦੋਂ ਵੇਖਿਆ ਤਲਵਾਰਾਂ ਚੈੱਕ ਹੋ ਰਹੀਆਂ, ਤਬ ਸਤਿਗੁਰ ਔਰ ਸਿਮਰਨ ਕਰੇ ਮੈਂ ਉਪਦੇਸ਼ ਆਪ ਕੋ ਧਰੇ। ਮਹਾਰਾਜ ਮੈਂ ਤੇ ਤੁਹਾਡਾ ਬਚਨ ਮੰਨਣ ਵਾਸਤੇ ਇਦਾਂ ਕਾਠ ਦੀ ਪਾਈ ਏ। ਤਬ ਸਤਿਗੁਰ ਔਰ ਸਿਮਰਨ ਕਰੇ ਮੈਂ ਉਪਦੇਸ਼ ਆਪ ਕੋ ਧਰੇ, ਰਹੋ ਅਹਿੰਸ ਤਜੀ ਤਲਵਾਰ, ਉਗਰੇ ਪਰਦਾ ਸਭਾ ਮਜਾਰ। ਗਰੀਬ ਨਵਾਜ, ਆਪ ਮੇਰੀ ਤੁਮ ਕਰੋ ਸਹਾਈ, ਜਥਾ ਦਰੋਪਦੀ ਲਾਜ ਬਚਾਈ। ਜਿਵੇਂ ਪਹਿਲੇ ਸਮੇਂ ਚ ਲਾਜ ਬਚਾਉਂਦਾ ਹੈ, ਅਬ ਮੇਰੀ ਤੁਮ ਕਰੋ ਸਹਾਈ, ਜਥਾ ਦਰੋਪਦੀ ਲਾਜ ਬਚਾਈ, ਤਿਮ ਮੇਰੀ ਅਬ ਲਾਜ ਰੱਖੀ। ਜਿਵੇਂ ਦਰੋਪਦੀ ਦੀ ਰੱਖੀ ਹੈ ਨਾ, ਮੇਰੀ ਵੀ ਰੱਖ ਲੈ। ਤਿਮ ਮੇਰੀ ਅਬ ਲਾਜ ਰੱਖੀ ਜੈ, ਸਭਾ ਬਿਖੈ ਕਰ ਖੜਗ ਦਿਖੀ ਜੈ, ਕੋ ਤਕਮਾ ਕਰ ਖੈ ਨਰਜਾਸ, ਕੋ ਤਕਮਾ ਕਰ ਖੈ ਨਰਜਾਸ, ਅਬ ਮੇਰੀ ਤੁਮ ਕਰੋ ਸਹਾਈ, ਅਬ ਮੇਰੀ ਤੁਮ ਕਰੋ ਸਹਾਈ, ਅਬ ਮੇਰੀ ਤੁਮ ਕਰੋ ਸਹਾਈ, ਅਬ ਮੇਰੀ ਤੁਮ ਕਰੋ ਸਹਾਈ। ਧਿਆਨ ਦੇਣਾ, ਤਲਵਾਰਾਂ ਸਭ ਦੀਆਂ ਹੋ ਰਹੀਆਂ ਚੈੱਕ, ਜਦੋਂ ਹੋ ਰਹੀਆਂ ਚੈੱਕ, ਇੱਕ ਦੀ ਤਲਵਾਰ ਵੇਖਦਾ ਰਾਜਾ ਮੁਗਲ ਪਠਾਨ, ਦੂਜੇ ਦੀ, ਤੀਜੇ ਦੀ, ਹੁਣ ਜਦੋਂ ਵਾਰੀ ਆਈ ਨਾ ਭਾਈ ਤਲੋਕੇ ਦੀ, ਗੱਲ ਸੁਣਿਓ, ਜਦੋਂ ਭਾਈ ਤਲੋਕੇ ਨੂੰ ਆਖਿਆ ਤਲੋਕੇ ਆਪਣੀ ਤਲਵਾਰ ਕੱਢ ਕੇ ਵਿਖਾ, ਤੇ ਭਾਈ ਤਲੋਕੇ ਨੇ ਧੰਨ ਗੁਰੂ ਅਰਜਨ ਦੇਵ ਜੀ ਦਾ ਨਾਮ ਲੈ ਕੇ, ਭਾਈ ਤਲੋਕੇ ਨੇ ਅਰਦਾਸ ਕਰਕੇ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਕੇ, ਜਦੋਂ ਆਪਣੀ ਮਿਆਨ ਚੋਂ ਤਲਵਾਰ ਕੱਢੀ ਪਿਆਰਿਓ, ਏਡੀ ਤੇਜ ਚਮਕ ਤਲਵਾਰ ਦੀ, ਏਡਾ ਤੇਜ ਪ੍ਰਕਾਸ਼ ਤਲਵਾਰ ਚੋਂ ਨਿਕਲਿਆ, ਸਾਰਿਆਂ ਦੀਆਂ ਅੱਖਾਂ ਚੋਂ ਦੇ ਆ ਗਈਆਂ। ਸਤਿ ਸ੍ਰੀ ਅਕਾਲ। ਏਡਾ ਤੇਜ ਪ੍ਰਕਾਸ਼, ਤੇ ਜਿਹੜੇ ਨਿੰਦਿਆ ਕਰਨ ਵਾਲੇ ਉਹ ਵੀ ਹੈਰਾਨ ਹੋ ਗਏ, ਅਸੀਂ ਤੇ ਕਹਿੰਦੇ ਕਾਠ ਦੀ ਤਲਵਾਰ, ਇਹਦੀ ਤਲਵਾਰ ਦੇ ਵਿੱਚੋਂ ਪ੍ਰਕਾਸ਼ ਹੀ ਇਹਨਾਂ ਆਇਆ। ਤੇ ਉਸ ਵੇਲੇ ਮੁਗਲ ਪਠਾਨ ਨੇ ਪਿਆਰਿਓ, ਜਿਹੜਾ ਚੁਗਲ ਖੋਰ ਸੀ ਉਹਦਾ ਮੂੰਹ ਕਾਲਾ ਕੀਤਾ, ਉਹਨੂੰ ਦੰਡ ਦਿੱਤਾ, ਸਜ਼ਾ ਦਿੱਤੀ, ਨੌਕਰੀਓਂ ਕੱਢਤਾ, ਤੇ ਇਹ ਭਾਈ ਤੇ ਲੋਕੇ ਦੀ ਜਿਹੜੀ ਰੋਜ਼ ਦੀ ਤਨਖਾਹ ਉਹ ਦੁਣੀ ਕਰ ਦਿੱਤੀ। ਕਹਿੰਦੇ ਵਾਹਿਗੁਰੂ, ਵਾਹਿਗੁਰੂ। ਦੇਖੋ ਅੰਦਰ ਸੱਚਾਈ ਹੋਵੇ, ਤੂੰ ਸੇਵਕ ਬਣ ਜਾ, ਹੈਂਜੀ, ਤੇ ਉਹ ਲਾਜ ਰੱਖਦਾ ਹੀ ਰੱਖਦਾ ਹੈ, ਰੱਖਦਾ ਹੈ। ਕਿਵੇਂ ਕਹਿ ਰਹੇ ਸਰ, ਇਹ ਸੁਣਿਓ ਪਿਆਰ ਨਾਲ ਪੰਕਤੀਆਂ। ਕਹਿਓ ਤਿਲੋਕੇ ਤਖਮਾ ਗੁਰ ਕੋ, ਮੋਰ ਖੜਗ ਪਰ ਨਹੀਂ ਅਪਰ ਕੋ, ਵਾਹਿਗੁਰੂ ਕੈ ਖੇਚ ਨਿਕਾਰਾ, ਨਿਕਸੇ ਭਇਓ ਪ੍ਰਕਾਸ਼ ਉਧਾਰਾ, ਅਸ ਸਿਖਣ ਧਾਰਾ ਅਸ ਕੇਰੀ, ਨਹੀਂ ਅਪਰ ਕੇ ਇਸ ਬਿਦ ਕੇਰੀ, ਅਬ ਮੇਰੀ ਤੁਮ ਕਰੋ ਸਹਾਈ, ਅਬ ਮੇਰੀ ਤੁਮ ਕਰੋ ਸਹਾਈ, ਅਬ ਮੇਰੀ ਤੁਮ ਕਰੋ ਸਹਾਈ, ਅਬ ਮੇਰੀ ਤੁਮ ਕਰੋ ਸਹਾਈ। ਤੀਰਤ ਹਰ ਕਿਉ ਮੁਗਲ ਬਿਸਾਨਾ, ਇਹ ਵੇਖ ਕੇ ਬੜਾ ਖੁਸ਼ ਹੋਇਆ, ਦੁਗਨਾ ਰੋਜ ਕਹਿਓ ਤਿਸ ਕਾਨਾ, ਦੰਡ ਦਇਓ ਤਿਸ ਚੁਗਲ ਉਧਾਰਾ, ਮੁਖ ਕਾਰਾ ਕਰ ਵਹਿਰ ਨਿਕਾਰਾ, ਅਬ ਮੇਰੀ ਤੁਮ ਕਰੋ ਸਹਾਈ, ਅਬ ਮੇਰੀ ਤੁਮ ਕਰੋ ਸਹਾਈ, ਅਬ ਮੇਰੀ ਤੁਮ ਕਰੋ ਸਹਾਈ।
अब मेरी तुम करो सहाय। वाहेगुरु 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 वाह। सारे गज के प्यारे गज के अब मेरी तुम करो सहाय। अब मेरी तुम करो सहाय। अब मेरी तुम करो सहाय। सतगुरां दा सुभा एक बारी बोलो वाहेगुरु वाहेगुरु। थक गए हो लगदा गज के बोलो वाहेगुरु वाहेगुरु वाहेगुरु। ए सुभा ए मेरे साहब दा कि अपने प्यार वालिया नू औखी घड़ी नहीं देखण देंदा। जदों ए हुक्मनामा कई वारी आवे आवे ना औखी घड़ी ना देखण देई असी कई देई समझ लैंदे कई घबरा जाणगे बड़ा महाराज औखी घड़ी ना देखण देवें। ए हुक्मनामे च बख्शिशां ने अरदास नहीं इचे महाराज जी ने सुभा दसिया परमेश्वर जी का कि अपने प्यार वाले नू कदी औखी घड़ी देखण नहीं देंदा। कहदे वाहेगुरु वाहेगुरु। गज के बोलो वाहेगुरु। परम पूजनीक भाई साहब भाई गुरकबाल सिंह जी जो संगत दे विच संगतां दे दर्शन करन वास्ते साडे गरीबां नू दर्शन देण वास्ते पहुंचे ने बहुत बहुत रोम रोम राई जी आया नू। जेड़ा परमेश्वर हर जगह ते अपने सेवक की रखिया करदा उन्हूं औखी घड़ी नहीं देखण देंदा। अपना सुभा वो याद रखदा अपने सेवक की पैज रखण वाला हाथ दे के अपने सेवक की रखदा सा सा नाल अपने सेवक की हर सवास नाल अपने सेवक की प्रतपालना करदा। साहब कहिंदे उस प्रभु दे नाल मेरा चित लग गया प्रभु से लाग रहे हो मेरा चीत ते ओ है के हो जिया किंदे आद अंत प्रभु सदा सहाय धन हमारा नीत। आद तो लैके शुरुआत तो लैके ते हुण तक ते अखीर तक ओदा सुभाए सदा ही अपने प्यार वालियां दी सदा ही अपने सेवकां दी पैज रखदा है ते ओ मीत जेड़ा पैज रखदा है जेड़ा आद अंत सहाई है ओ धन है धन मुढ़ तो लैके हुण तक जेड़ा हर जगह ते सहायता करदा है ओ धनता योग है ओ समर्थ है। कहदे वाहेगुरु फिर कहिंदे मन बिलास भए साहिब के अचरज देख वडाई कहिंदे एहो ही ओदी वडियाई वल वेख के मेरा मन खुशियां दे विच आ जांदा है। एहो ही अश्चर्य वड्याई देख के कि साडे अंदर किन्ने औगण ने ओ साडे औगण नहीं तकदा अपने बिरध माणे दी लाज रखदा है। कहदे वाहेगुरु कहिंदे एहो ही चीज नूं वेख के मेरा मन खुशी दे विच आ गया अश्चर्य कौतक नूं वेख के मेरा मन खुशी दे विच आ गया मन बिलास भए साहिब के अचरज देख वडाई केंदे हर सिमर सिमर आनंद कर नानक प्रभ पूरन पैज रखाई केंदे जिस साहब ने हर जगह ते तेरी पैज रखी तू ही ओदा सिमरन करया कर। कहदे वाहेगुरु ओदा नाम सिमर के आत्मक आनंद माण क्यों आनंद माण क्योंकि ओ साहब ने तेरी हर जगह ते इज्जत रखी है हर जगह ते तेरी पैज रखी है हर जगह ते तेरे अंग संग होके वरत रहे है ओदे सिमरन च तू भी जुड़ जा। अज दे इस शब्द दे विच सतगुरां ने जेड़े ए सानू प्यार भरे वचन कीते ने ए वचनां नू समझण दा यतन करिए। आओ बड़े प्यार नाल ए पंक्ति पढ़ के कीर्तन दी करिए समाप्ति। मैं अखीरलियां पंक्तियां वेले किसे गल दी डिटेल च नहीं गया बस इशारा समझण दा यतन करियो जो साहब अज दे शब्द विच कह रहे कि जेड़ा सतगुरु हर जगह ते तेरी पैज रखदा भी ओदे नाल जुड़।
ਉਹਦੇ ਨਾਲ ਜੁੜ ਉਹਦਾ ਬਣ ਜਾ ਗੁਰੂ ਕਿਰਪਾ ਕਰੇ ਆਓ ਬੜੇ ਪਿਆਰ ਦੇ ਨਾਲ ਸਾਰੀ ਸੰਗਤ ਕਿਰਪਾ ਕਰਿਓ ਪੰਕਤੀਆਂ ਪੜੋ ਉਸ ਤੋਂ ਬਾਅਦ ਫਤਿਹ ਬੁਲਾ ਰਹੇ ਭੁੱਲ ਚੁੱਕ ਦੀ ਖਿਮਾ ਕਰ ਦੇਣ ਕੀਰਤਨ ਭੇਟ ਜਿੰਨੀ ਤੁਸੀਂ ਮਾਇਆ ਦਿੱਤੀ ਜਾਂ ਦਿੰਦੇ ਹੋ ਗੁਰੂ ਜੀ ਦੀ ਕਿਰਪਾ ਪਰਮ ਪੂਜਨੀਕ ਭਾਈ ਸਾਹਿਬ ਗੁਰਕਪਾਲ ਸਿੰਘ ਦੀਆਂ ਸੀਸਾਂ ਪ੍ਰੇਰਨਾ ਦਾ ਸਤਿਕਾਰ ਜੀ ਦੀ ਮਾਇਆ ਧਾਰਮਿਕ ਤੇ ਸਮਾਜਿਕ ਕਾਰਜਾਂ ਦੇ ਲਈ ਪੂਰੀ ਡਿਟੇਲ ਮਹਾਂਪੁਰਖ ਬੋਲ ਦੇਣਗੇ ਇਹ ਆਪ ਜੀ ਦੀ ਮਾਇਆ ਇਹਨਾਂ ਕਾਰਜਾਂ ਲਈ ਵਰਤੀ ਜਾਂਦੀ ਹੈ ਬੇਅੰਤ ਮੈਂ ਸ਼ੁਕਰਾਨਾ ਸਤਿਗੁਰਾਂ ਦਾ ਜਿਨ੍ਹਾਂ ਨੇ ਤਰਸ ਕਰਕੇ ਤੁਹਾਡੇ ਦੀਦਾਰ ਕਰਾਏ ਇੱਥੋਂ ਦੇ ਸਾਰੇ ਪ੍ਰਬੰਧਕ ਵੀਰ ਗੁਰੂ ਰਾਮਦਾਸ ਸੇਵਾ ਸੁਸਾਇਟੀ ਭਾਈ ਹਰਦੇਵ ਸਿੰਘ ਜੀ ਹੋਰ ਸਾਰੀਆਂ ਸੰਗਤਾਂ ਦਾ ਸਭ ਦਾ ਧੰਨਵਾਦ ਸਤਿਗੁਰੂ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ਣ ਦਾਤਾ ਬੰਦੀ ਛੋੜ ਪਬਲਿਕ ਸਕੂਲ ਇਹ ਰਾਮ ਤੀਰਥ ਰੋਡ ਤੇ ਸੰਗਤਾਂ ਨੂੰ ਭਲੀ ਭਾਂਤ ਪਤਾ ਹੈ ਜੋ ਗੁਰੂ ਜੀ ਦੀ ਕਿਰਪਾ ਨਾਲ ਚੱਲਦੇ ਆ ਮਹਾਂਪੁਰਖਾਂ ਵੱਲੋਂ ਭਾਈ ਸਾਹਿਬ ਜੀ ਵੱਲੋਂ ਇਹ ਅਰਦਾਸ ਕਰਿਓ ਸਤਿਗੁਰੂ ਸਕੂਲ ਨੂੰ ਹੋਰ ਚੜ੍ਹਦੀਆਂ ਕਲਾਂ ਬਖਸ਼ਣ ਜਦੋਂ ਨਿੱਕੇ ਨਿੱਕੇ ਬੱਚਿਆਂ ਨੂੰ ਉੱਥੇ ਵੇਖੀਦਾ ਕਿ ਖਾਣਾ ਖਾਣ ਤੋਂ ਪਹਿਲਾਂ ਵੀ ਅਰਦਾਸ ਖਾਣਾ ਖਾਣ ਤੋਂ ਬਾਅਦ ਵੀ ਅਰਦਾਸ ਜੋ ਸਤਿਗੁਰਾਂ ਦਾ ਤਰਸ ਹੈ ਇਹ ਮਹਾਂਪੁਰਖਾਂ ਨੇ ਆਪ ਹੀ ਉੱਥੇ ਕਿਰਪਾ ਵਰਤਾਈ ਹੋਈ ਇਹ ਅਰਦਾਸ ਸਾਰੀ ਸੰਗਤ ਕਰਿਓ ਜਦੋਂ ਬੱਚੇ ਸਰੀਰਕ ਖੇਡਾਂ ਕੋਈ ਯੋਗਾ ਕਰਦਾ ਕੋਈ ਹੋਰ ਖੇਡਾਂ ਦੇ ਵਿੱਚ ਭਾਗ ਲੈਂਦਾ ਮਨ ਨੂੰ ਠੰਡ ਪੈਂਦੀ ਹੈ ਕਿ ਜੋ ਤੁਸੀਂ ਕਿਣਕਾਂ ਕਿਣਕਾਂ ਰੱਖਦੇ ਇਹ ਸਹੀ ਕੰਮਾਂ ਵਾਸਤੇ ਜਾਂਦਾ ਕਹਿੰਦੇ ਵਾਹਿਗੁਰੂ ਤੋ ਗੁਰੂ ਨੇ ਕਿਰਪਾ ਕੀਤੀ ਮਹਾਂਪੁਰਖ ਪਹੁੰਚੇ ਨੇ ਫਿਰ ਤੋਂ ਜੀ ਆਇਆਂ ਨੂੰ ਪੜੋ ਪੰਗਤੀਆਂ ਫਿਰ ਸਮਾਪਤੀ ਹੈ ਜੀ ਔਖੀ ਕੜੀ ਨ ਦੇਖਣ ਦੇਈ ਨਹੀਂ ਪੜਨਾ ਦੇਈ ਆਪਣਾ ਬਿਰਦ ਸੰਭਾਲੇ ਆਪਣਾ ਬਿਰਦ ਸੰਭਾਲੇ ਪੜੋ ਔਖੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸੰਭਾਲੇ ਆਪਣਾ ਬਿਰਦ ਸੰਭਾਲੇ ਹੱਥ ਦੇ ਰੱਖੇ ਆਪਣੇ ਕੋ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ ਸਾਸ ਸਾਸ ਪ੍ਰਤ ਪਾਲੇ ਔਖੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸੰਭਾਲੇ ਆਪਣਾ ਬਿਰਦ ਸੰਭਾਲੇ ਜੋ ਗੱਜ ਕੇ ਬੁਲਾਵੇ ਕਲਗੀ ਧਰ ਤੇ ਮਨ ਨੂੰ ਪਾਵੇ ਜੋ ਗੱਜ ਕੇ ਬੁਲਾਵੇ ਬਾਬਾ ਦੀਪ ਸਿੰਘ ਸਾਹਿਬ ਦੀਆਂ ਖੁਸ਼ੀਆਂ ਪਾਵੇ ਜੋ ਗੱਜ ਕੇ ਬੁਲਾਵੇ ਸੋਲੇ ਗਾਣ ਜੋ ਗੱਜ ਕੇ ਬੁਲਾਵੇ ਸੋਲੇ ਗਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।